దొచ్చుకోడలు ఆవిడాయి. పైలికి బట్టి దోరేటా ठीक है जी भाई जी दो कबड्डिया जी पा सकता रेडर तीजी कबड्डी जी बदल के पाई जाएगी मेरे भीरे नोट कर लियो जे लगातार तीन कबड्डिया पै गई तो रेफरी भी जो बेनती पॉइंट दूसरे पास दिता जाएगा यह जो मैच होने आप शुरू कर दिते ने खेड मैदान लाओ टेंपल नौजवान नट बुरज की धरती का खेड मैदान में कबड्डी पाने लिए वाधा है लाओ देखते हैं भी सामने फरीदकोटिया गभरू डकन की गल करता है कि मुंडिया में मुंडिया फरीदकोटिया तेरे नैना च शरारत नचती है तेरी बिल्लिया में शरारत हसती है उधर फरीदकोटिया कोशिश करता पर पॉइंट डिंपल नट बुरज की टीम के खत भी जोड़ता है इधरले पासे देखते भी नौजवान सामने कबड्डी पाने लिए विकी है समय कबड्डी पाने लिए वाधा है क्योंकि तनोरी हरियाणे की टीम कि नजर तनोरी हरियाणे की टीम कि नजर नहीं आ रही सानू वाकओवर देना पैना रणसी खुरद ने अगलिया जलान से राजियाना टीम ग्राउंड वाल आएगी साई मेर शाह ग्राउंड सरावां ते सरावां ए भी टीम तैयारी खिंचण मेरे वीर लव इधरले पासे नौजवान माले वाला मोटरसाइकिल खिंच के दिखावेगा इस वीर का भी धन्यवाद कर दो उधर फौजी भैनी बाइये वाला नौजवान फैसला करता भी पॉइंट भाबी के खातर विच पॉइंट जिहड़ा टेंपल नौजवान नाज की टीम के खत भी जोड़ता है चल भी नौजवान पा कबड्डी उधरले पासे खेड मैदान पैंती हुई कबड्डी है कि खेड कबड्डी मुड़ तो ही जिंद जान पंजाबियों की विच विदेशी उच्ची करती शान पंजाबियों की वंग मसाला चेहरे ताकते ने धनोरी हरियाणे की टीम ग्राउंड वाल आवे उस अगे अगलिया जलाल ते राजियाना तैयार रहन मेरे वीर नाल ही साईं मोर शाह क्लब सरावां ते सरावां ए भी तैयार रहन मेरे वीर समय की कदर करनी है इकबाल डिजिटल स्टूडियो बहुत बहुत धन्यवाद करते हैं मैचों अपने कैमरे में कैद कर रहे थे उधरले पासे नत भुरज वाला नौजवान बढ़ के कोशिश करता खेल मैदान लगे हुआ जोर आखते भी सामने नौजवान नत भुरज वाला गभरू दखण की गल करता है पॉइंट जोड़ा समय नत भुरज की टीम के खत जुड़ गया चल भी बीते नौजवान पा कबड्डी लाओ भी बीता सामने कबड्डी पाने लिए वाधा खेल मैदान कबड्डी है कि खेड कबड्डी जोर की ला दिखते खेड नहीं कमजोर की आखते दिल पैसे पॉइंट ढाबी का पॉइंट नत गुरज की टीम के खत बजुट गया चल भी गबरूगा पागली कबड्डी खेड मैदान एक पासे फौजी भैया वाला दूसरे पासे सुखी भगत वाला दोनों पैर जसवान सब जिम्मेवारियां निभा रहे ने इधरले पासे खेड मैदान विकी भी पाई हुई कबड्डी आओ देखते भी सामने नौजवान खुच भर बैठा है कि खुच पटनी के कबड्डी लाउणी बड़ी औखी ढंग मित्रो ता मेहनत के नाल केंदे लगते खा के वे खुराक मित्रो खा के वे खुराक मित्रो अगला मैच धनोरी हरियाणे की टीम हथ खड़ा कर दो रवीर धनोरी हरियाणा उस अगे जो मैच खेडा जाएगा अकलिया जलाल ते राजियाने दीआं टीमां ग्राउंड दे विच आ जाणे अकलिया जलाल ते राजियाने दीआं टीमां ए भी ग्राउंडां वल आउण दे रवीर जिथे भी आवाज नूं सुणदे हो जल्दी ग्राउंडां वल पहुंचणा है उधर फरीदकोट दीआं नौजवान सामने डकण दी गल करदा खेड मैदान विच पर सफलता ढाबी दे कदम जिंदी पॉइंट जिहड़ा नत भुरज दी टीम दे खत विजर गया है धनोरी हरियाणे दी टीम हथ खड़ा करो भी धनोरी हरियाणा आ गयो ठीक है मेरे वीर इस अगला जिहड़ा मैच खेडा जाएगा अकलिया जलाल ते राजे ने भी तैयार रहने साई मेर शाह क्लब सरावां ते सरावां ए भी टीम अपने मैचों के लिए तैयार रहन मेरे वीर पते हीरा सिंह दे माली मुस्तफा ए भी टीम तैयारी खिंच लैन समय की कदर करनी मेरे वीर समय को समझना है उधरले पासे फरीदकोटिया नौजवान सामने कबड्डी पाउण दे लई वधिया उधर नत बुरज वाला नौजवान कहरमन हो चुका खेड मैदान विच आओ देखदे हां कि आपे
ਹੱਥ ਦੇਖੇਗੀ ਨੀ ਨਿੰਮ ਤੇ ਕਰੇਲਾ ਕਿਵੇਂ ਚੜਦਾ ਤੇ ਪੁਆਇੰਟ ਜਿਹੜਾ ਨੱਤਪੁਰ ਦੀ ਟੀਮ ਦੇ ਖੱਤ ਵਿੱਚ ਜੁੜਿਆ ਚੱਲ ਵੀ ਨੌਜਵਾਨ ਕਬੱਡੀ ਇਧਰਲੇ ਪਾਸੇ ਦੀਪਾ ਨੌਜਵਾਨ ਸਾਹਮਣੇ ਕਬੱਡੀ ਪੁਆਇੰਟ ਲਈ ਵੱਧਦਾ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਹਲਕਾ ਜਿਹਾ ਟੱਚ ਆਹ ਦੇਖਦੇ ਵੀ ਸਫਲਤਾ ਸਫਲਤਾ ਭਾਵੀ ਦੇ ਕਦਮ ਜੁੜਦੀ ਹੈ ਮੈਚ ਸਮਾਪਤ ਹੈ ਨੱਤਪੁਰ ਦੀ ਟੀਮ ਜਿੱਤ ਗਈ ਹੈ ਸੈਂਟੀ ਸਾਹਿਬ ਜੀ ਨੱਤਪੁਰ ਜੀ ਜਿੱਤ ਗਿਆ ਜੀ ਨੋਟ ਕਰਿਓ ਟੈਕਨੀਕਲ ਸਟੇਜ ਤੇ ਨੋਟ ਕਰ ਲਓ ਜੀ ਨੱਤਪੁਰ ਜੀ ਜਿੱਤ ਗਏ ਨੇ ਨੱਤਪੁਰ ਜੀ ਜਿੱਤ ਗਈ ਆ ਜੀ ਟੀਮ ਸੋਲਾਂ ਸਤਾਰਾਂ ਅਠਾਰਾਂ ਤੇ ਉੱਨੀ ਤਰੀਕ ਪਿੰਡ ਲੰਘ ਵਾਲੀ ਦੀਆਂ ਖੇਡਾਂ ਜਿਹੜੀਆਂ ਨੋਟ ਕਰ ਲਿਓ ਕਬੱਡੀ ਓਪਨ ਦੇ ਵਿੱਚ ਬੈਸਟ ਢਾਬੀ ਦੇ ਜਾਫੀਆਂ ਨੇ ਮੋਟਰਸਾਈਕਲ ਦਿੱਤੇ ਜਾਣਗੇ ਆਪਣੇ ਗਵਾਂਢੀ ਨਗਰ ਹੈ ਪਿੰਡ ਲੰਘ ਵਾਲੀ ਦੇ ਰਵੀਰ ਸੋਲਾਂ ਸਤਾਰਾਂ ਅਠਾਰਾਂ ਤੇ ਉੱਨੀ ਤਰੀਕ ਜਿਹੜੇ ਇਸ ਖੇਡ ਮੇਲੇ ਦੀਆਂ ਡੇਟਾਂ ਹੈ ਬੈਸਟ ਰੇਡਰ ਤੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਪਹਿਲੇ ਮੈਚ ਦੇ ਵਿੱਚ ਨੱਤਪੁਰ ਦੀ ਟੀਮ ਜਿੱਤ ਗਈ ਆ ਉਹ ਵੀ ਦੂਜਾ ਮੈਚ ਧਨੋਰੀ ਹਰਿਆਣਾ ਤੇ ਰੰਸੀ ਖੁਰਦ ਇਸ ਤੋਂ ਅਗਲਾ ਜਿਹੜਾ ਮੈਚ ਅਖਲੀ ਜਲਾਨ ਤੇ ਰਾਜੀ ਹੈ ਨਾ ਸਤਾਰਾਂ ਤਰੀਕ ਨੂੰ ਮੇਰੇ ਵੀ ਲੰਬ ਵਾਲੀ ਦੀ ਧਰਤੀ ਤੇ ਲੜਕੀਆਂ ਦੇ ਜਿਹੜੇ ਮੈਚ ਕਰਵਾਏ ਜਾਣਗੇ ਸਤਾਰਾਂ ਤਰੀਕ ਲੰਬ ਵਾਲੀ ਦੀ ਧਰਤੀ ਹੈ ਲੜਕੀਆਂ ਦੇ ਮੈਚ ਵੀ ਕਰਵਾਏ ਜਾਣਗੇ ਅਠਾਰਾਂ ਤੇ ਉੱਨੀ ਤਰੀਕ ਜਿਹੜੀ ਹੋਵੇਗੀ ਜਿੱਥੇ ਮੇਰੀ ਉੱਨੀ ਤਰੀਕ ਨੂੰ ਦੋਸਤ ਭਾਜੀ ਦੇ ਜਾਫੀਆਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਉੱਪਰ ਦੇ ਵਿੱਚ ਸਮੇਂ ਮੈਚ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਹੈ ਧਨੋਰੀ ਹਰਿਆਣੇ ਦੀ ਟੀਮ ਜਿਹੜੀ ਚੜ੍ਹਦੇ ਵਾਲੇ ਪਾਸੇ ਹੋ ਗਈ ਆ ਮੇਰੇ ਵੀਰ ਨੋਟ ਕਰਿਓ ਇੱਧਰ ਛੱਡਦੇ ਵਾਲੇ ਪਾਸੇ ਰੰਸੀ ਖੁਰਦ ਦੀ ਟੀਮ ਹੈ ਲਾ ਦੇਖਦੇ ਆ ਵੀ ਖੇਡ ਮੈਦਾਨ ਵਿੱਚ ਮੈਚ ਜਿਹੜਾ ਸ਼ੁਰੂ ਹੋਣ ਜਾ ਰਿਹਾ ਹੈ ਬਹੁਤ ਤਕੜਾ ਮੈਚ ਖੇਡਿਆ ਜਾਵੇਗਾ ਤਾਂ ਵੀ ਕਬੱਡੀ ਮੇਰੇ ਵੀਰ ਪਹਿਲੀ ਕਬੱਡੀ ਅਗਲਾ ਮੈਚ ਅਖਲੀਆ ਜਲਾਨ ਤੇ ਰਾਜੇਣਾ ਦੋਨੇ ਟੀਮਾਂ ਤਿਆਰ ਤੋਂ ਤਿਆਰ ਰਹਿਣ ਅਖਲੀਆ ਜਲਾਨ ਤੇ ਰਾਜੇਣਾ ਇੱਧਰ ਧਨੋਰੀ ਹਰਿਆਣੇ ਦੀ ਟੀਮ ਇੱਧਰਲੇ ਪਾਸੇ ਛੱਡਣੇ ਵਾਲੀ ਸੈਂਟ ਰਾਜਿਆਣੇ ਦੀ ਟੀਮ ਹੈ ਮੇਰੇ ਵੀਰ ਰਾਜਿਆਣੇ ਦੀ ਟੀਮ ਹੈ ਨਿਰਮਲ ਲੱਗੇ ਜਾਣਗੀਆਂ ਲਿਸਟ ਮੇਰੇ ਕੋਲ ਪਹੁੰਚਦੀ ਕਰ ਦੇਵੇ ਪ੍ਰਬੰਧਕ ਟੂਰਨਾਮੈਂਟ ਕਮੇਟੀ ਦੀ ਜਿਹੜੀ ਲਿਸਟ ਹੈ ਲਾ ਪਹਿਲੀ ਕਬੱਡੀ ਰੰਸੀ ਖੁਰਦ ਵੱਲੋਂ ਆਹ ਦੇਖਦੇ ਵੀ ਗੋਬਿੰਦ ਨਾ ਇਸ ਗੱਭਰੂ ਦਾ ਖੇਡ ਮੈਦਾਨ ਵਿੱਚ ਕਬੱਡੀ ਪਾ ਦਿੱਤੀ ਹੈ ਲਾ ਪਹਿਲੀ ਕਬੱਡੀ ਪਲੇਠੇ ਪੁੱਤ ਵਰਗੀ ਕਬੱਡੀ ਪੈ ਚੁੱਕੀ ਹੈ ਕਿ ਲੱਡੂ ਵੰਡ ਵੀ ਕਚਹਿਰੀ ਆਵਾਂ ਜੇ ਪਹਿਲੀ ਪੇਸ਼ੀ ਯਾਰ ਛੁੱਟ ਜੇ ਕੰਨਾਂ ਦੀਆਂ ਦੇਹ ਚ ਡੰਡੀਆਂ ਨੀ ਮੈਂ ਲੱਡੂ ਵਕੀਲ ਮੰਗਾਇਆ ਜੇ ਪਹਿਲੀ ਪੇਸ਼ੀ ਯਾਰ ਛੁੱਟ ਜੇ ਪਹਿਲਾਂ ਡੇਢ ਪੌਣੇ ਪੁਆਇੰਟ ਜਿਹੜਾ ਧਨੋਰੀ ਦੀ ਟੀਮ ਦੇ ਖੱਤ ਵਿੱਚ ਜੁੜ ਗਿਆ ਅਮਿਤ ਨਾ ਇਸ ਗੱਭਰੂ ਦਾ ਖੇਡ ਮੈਦਾਨ ਵਿੱਚ ਦੇਖਿਆ ਹਰਿਆਣੇ ਵੱਲੋਂ ਕਬੱਡੀ ਪਾ ਦਿੱਤੀ ਨੌਜਵਾਨ ਨੇ ਅਮਿਤ ਦੀ ਪਾਈ ਹੋਈ ਕਬੱਡੀ ਉਧਰਲੇ ਪਾਸੇ ਰਣਸੀ ਖੁਰਦ ਦੇ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ ਇਸ ਗੱਭਰੂ ਦਾ ਲਓ ਚਾਰ ਜਾਫੀਆਂ ਦੇ ਵਿੱਚੋਂ ਦੇਖਦੇ ਹੈ ਵੀ ਕਾਂ ਤੱਕ ਪਾਵੇਗਾ ਕਾਂ ਲੱਖ ਪਾਵੇਗਾ ਉਧਰਲੇ ਪਾਸੇ ਦੇਖਦੇ ਮੁਕਾਬਲਾ ਸਖ਼ਤ ਹੈ ਤੇ ਪੁਆਇੰਟ ਜਿਹੜਾ ਧਨੋਰੀ ਦੀ ਟੀਮ ਦੇ ਖਾਤੇ ਜੁੜ ਗਿਆ ਜਿਹੜੀਆਂ ਐਡਵਾਂਸ ਟੀਮਾਂ ਆਉਂਦੀਆਂ ਇੱਕ ਸਾਈਡ ਤੇ ਰਹਿਣ ਐਡਵਾਂਸ ਟੀਮਾਂ ਇੱਕ ਸਾਈਡ ਤੇ ਰਹਿਣ ਮੇਰੇ ਵੀਰ ਅਗਲਾ ਮੈਚ ਅਖਲੀਆ ਜਲਾਲ ਰਾਜੇ ਨੇ ਖੇਡਣਾ ਹੈ ਟੀਮਾਂ ਪ੍ਰਤੀ ਬੇਨਤੀ ਇੱਕ ਸਾਈਡ ਤੇ ਰਹਿਣਾ ਮੇਰੇ ਵੀਰ ਉਧਰਲੇ ਪਾਸੇ ਪੁਆਇੰਟ ਜਿਹੜਾ ਸਾਹਮਣੇ ਸੀਪਾ ਨੌਜਵਾਨ ਆਪਣੀ ਟੀਮ ਦੇ ਖੱਤ ਵੀ ਜੋੜਦਾ ਹੈ ਚੱਲ ਵੀ ਨੌਜਵਾਨ ਪਾਂ ਕਬੱਡੀ ਉਧਰਲੇ ਪਾਸੇ ਖੇਡ ਮੈਦਾਨ ਵਿੱਚ ਸਾਹਮਣੇ ਪੈਂਦੀ ਹੋਈ ਕਬੱਡੀ ਹੈ ਗੁਰਤੇਜ ਸਿੰਘ ਜੀ ਪ੍ਰਧਾਨ ਸਾਹਿਬ ਗੁਰਜੰਟ ਸਿੰਘ ਜੀ ਖਾਲਸਾ ਸਾਡੇ ਹਾਂਗਕਾਂਗ ਵਾਲੇ ਵੱਡਾ ਧੰਨਵਾਦ ਕਰਦੇ ਅਸੀਂ ਸਾਡੇ ਮੀਤ ਪ੍ਰਧਾਨ ਜੀ ਬਹੁਤ ਬਹੁਤ ਧੰਨਵਾਦ ਹੈ ਸਾਡੀਆਂ ਮਾਣਯੋਗ ਸਰਕਾਰੀ ਸ਼ਹੀਦਾਂ ਵੱਡਾ ਧੰਨਵਾਦ ਹੈ ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਵੱਡਾ ਧੰਨਵਾਦ ਕਰਦੇ ਜਗਦੇਵ ਸਿੰਘ ਜੀ ਸਾਹਿਬ ਜਾਨ ਜੀ ਸਾਡੇ ਵਿੱਤ ਮੰਤਰੀ ਨੇ ਬਹੁਤ ਬਹੁਤ ਧੰਨਵਾਦ ਔਰ ਬਲਜਿੰਦਰ ਸਿੰਘ ਜੀ ਸਰਪੰਚ ਵੱਡਾ ਧੰਨਵਾਦ ਕਰਦੇ ਸਾਡੀਆਂ ਸਤਿਕਾਰਯੋਗ ਮਾਣਯੋਗ ਸ਼ਖਸੀਅਤਾਂ ਨੇ
ਬੂਟਾ ਸਿੰਘ ਜੀ ਬ੍ਰਾਂਡ ਸਾਹਿਬ ਬਲਕੌਰ ਸਿੰਘ ਜੀ ਮੈਂਬਰ ਸਾਹਿਬ ਔਰ ਨਾਲ ਹੀ ਸਿੰਗਰ ਸਿੰਘ ਜੀ ਮੈਂਬਰ ਸਾਹਿਬ ਇਕਬਾਲ ਸਿੰਘ ਜੀ ਵੱਡਾ ਧੰਨਵਾਦ ਦਲਵੀਰ ਸਿੰਘ ਜੀ ਵੱਡਾ ਧੰਨਵਾਦ ਕਰਦੇ ਹੈ ਔਰ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਜਗਤਾਰ ਸਿੰਘ ਜੀ ਗਿੱਲ ਸਾਡੇ ਮੈਂਬਰ ਸਾਹਿਬ ਔਰ ਨਾਲ ਹੀ ਰਾਮ ਦਿੱਤਾ ਸਿੰਘ ਜੀ ਮੈਂਬਰ ਸਾਹਿਬ ਬੂਟਾ ਸਿੰਘ ਜੀ ਮੈਂਬਰ ਔਰ ਵੱਡਾ ਧੰਨਵਾਦ ਕਰਦੇ ਖੁਸ਼ਵਿੰਦਰ ਸਿੰਘ ਜੀ ਮੈਂਬਰ ਸਾਹਿਬ ਔਰ ਮਨਜਿੰਦਰ ਸਿੰਘ ਜੀ ਮੈਂਬਰ ਔਰ ਗੁਰਵਿੰਦਰ ਸਿੰਘ ਜੀ ਸਾਡੇ ਇਹਨਾਂ ਦਾ ਹੀ ਵੱਡਾ ਧੰਨਵਾਦ ਹੈ ਬਾਈ ਜੀ ਜਿਹੜੇ ਬਾਕਸ ਜਿਹੜੇ ਬਾਕਸ ਬਣੇ ਮੇਰੇ ਵੀਰ ਸਪੇਅਰ ਟੀਮਾਂ ਉਹਨਾਂ ਦੇ ਵਿੱਚ ਖੜਨਗੀਆਂ ਟੀਮਾਂ ਨੋਟ ਕਰ ਲੈਣ ਸਪੇਅਰ ਟੀਮਾਂ ਬਾਕਸਾਂ ਦੇ ਵਿੱਚ ਰਹਿਣ ਬਹੁਤ ਬਹੁਤ ਧੰਨਵਾਦ ਹੋਵੇਗਾ ਨਾਲ ਹੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਇਕਬਾਲ ਸਿੰਘ ਜੀ ਨੰਬਰਦਾਰ ਸਾਹਿਬ ਵੱਡਾ ਧੰਨਵਾਦ ਕਰਦੇ ਹੈ ਔਰ ਮੱਖਣ ਸਿੰਘ ਜੀ ਜਸਰ ਸਾਹਿਬ ਵੱਡਾ ਧੰਨਵਾਦ ਹੈ ਸਾਡੀਆਂ ਮਾਨਯੋਗ ਦੇ ਸਤਿਕਾਰੀ ਸ਼ਖਸੀਅਤਾਂ ਦਾ ਧੰਨਵਾਦ ਹੈ ਅਹਿਮ ਭੂਮਿਕਾ ਨਿਭਾ ਰਹੇ ਨੇ ਬਹੁਤ ਬਹੁਤ ਧੰਨਵਾਦ ਖੁਸ਼ਵਿੰਦਰ ਸਿੰਘ ਜੀ ਗੁਰਤੇਜ ਸਿੰਘ ਜੀ ਸੰਧੂ ਸਾਹਿਬ ਬੂਟਾ ਸਿੰਘ ਜੀ ਮੈਂਬਰ ਔਰ ਨਾਲ ਹੀ ਜਗਸੀਰ ਸਿੰਘ ਜੀ ਸੰਧੂ ਸਾਹਿਬ ਔਰ ਨਾਲ ਹੀ ਵੱਡਾ ਧੰਨਵਾਦ ਹੈ ਗਿੱਲ ਜਗਤਾਰ ਸਿੰਘ ਜੀ ਬਹੁਤ ਬਹੁਤ ਧੰਨਵਾਦ ਕਰਦੇ ਹੈ ਬਹੁਤ ਵੱਡਾ ਧੰਨਵਾਦ ਹੈ ਵੱਡੀਆਂ ਜ਼ਿੰਮੇਵਾਰੀਆਂ ਸਾਡੇ ਵੀ ਨਿਭਾ ਰਹੇ ਨੇ ਤਹਿ ਦਿਲੋਂ ਧੰਨਵਾਦ ਕਰਦੇ ਜਿੱਥੇ ਜਿੱਥੇ ਆਪਣੀਆਂ ਸੇਵਾਵਾਂ ਹੈ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਸਾਡੇ ਵੀਰਾਂ ਦਾ ਵੱਡਾ ਧੰਨਵਾਦ ਕਰਦੇ ਚੱਲ ਵੀ ਨੌਜਵਾਨਾਂ ਪੱਗ ਵੱਡੀ ਉਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਹੈ ਉਧਰਲੇ ਪਾਸੇ ਦੇਖਦੇ ਵੀ ਗੋਬਿੰਦ ਨੌਜਵਾਨ ਕਬੱਡੀ ਪਾ ਕੇ ਵਾਪਸ ਪਰਤੇ ਹੈ ਤੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤਰ ਜੋੜਦਾ ਹੈ ਪੁਆਇੰਟ ਜਿਹੜਾ ਆਪਣੀ ਟੀਮ ਦੇ ਖਾਤਰ ਜੋੜਦਾ ਹੈ ਚੱਲ ਵੀ ਅਮਿਤ ਨੌਜਵਾਨਾਂ ਪੱਗ ਵੱਡੀ ਇਧਰਲੇ ਪਾਸੇ ਅਮਿਤ ਵੀ ਕਬੱਡੀ ਖਿਡਾਰੀ ਵੀਰੇ ਤੁਹਾਨੂੰ ਪਹਿਲਾਂ ਦੱਸਿਆ ਉਧਰ ਇੱਕ ਸਾਈਡ ਤੇ ਹੋ ਜਾਓ ਪਾਸੇ ਗਰਾਊਂਡ ਬਹੁਤ ਉੱਥੇ ਹੋ ਜਾਓ ਉੱਥੇ ਹੋ ਜਾਓ ਵਿਹਲੀ ਜਗ੍ਹਾ ਬਹੁਤ ਹੈ ਪਲੀਜ਼ ਮੇਰੇ ਵੀਰ ਇੱਕ ਸਾਈਡ ਤੇ ਰਹਿਣਾ ਲੰਬ ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਅਮਿਤ ਵੀ ਕਬੱਡੀ ਔਰ ਇਧਰਲੇ ਪਾਸੇ ਫੈਸਲਾ ਅੰਪਾਇਰ ਦਾ ਫੈਸਲਾ ਇਧਰਲੇ ਪਾਸੇ ਦੇਖਦੇ ਹਾਂ ਵੀ ਪੁਆਇੰਟ ਢਾਬੀ ਦੇ ਖਾਤੇ ਜੋੜਦਾ ਸੁਖੀ ਭਗਤੇ ਵਾਲਾ ਸਾਡਾ ਵੀਰ ਮੇਰੇ ਵੀਰ ਜ਼ਿੰਮੇਵਾਰੀਆਂ ਹੁਣ ਥੋੜੀ ਉਹਨੇ ਟਾਈਟ ਕਰ ਦਿਓ ਕਿਉਂਕਿ ਮੈਚ ਜਿਹੜੇ ਹੁਣ 68 ਕਿਲੋ ਦੇ ਮੈਚ ਹੈ ਇਹ ਕਬੱਡੀ ਉੱਪਰ ਵਰਗੇ ਮੈਚ ਆ ਮੇਰੇ ਵੀਰ ਉਧਰ ਸੀਪਾ ਨੌਜਵਾਨ ਕਬੱਡੀ ਪਾਉਂਦਾ ਧਨੋਰੀ ਵਾਲਾ ਨੌਜਵਾਨ ਉਹ ਦੇਖਦੇ ਹੈ ਕਿ ਪਾਲ ਗੋਡੀ ਉਤਰਿਆ ਉਤਰਿਆ ਵਿੱਚ ਮੈਦਾਨੀ ਔਰ ਟਾਂਡੀ ਵਾਲਾ ਫਿੱਡੂ ਢਾਲਿਆ ਚੜ੍ਹ ਗਈ ਜਦੋਂ ਜਵਾਨੀ ਜਾਂ ਕਨੇਡਾ ਖੇਡਿਆ ਫਿਰ ਕੱਪ ਟਰਾਂਟੋ ਵਾਲਾ ਇਹ ਮੇਰੀ ਜਰਨੈਲ ਖਵਾਉਂਦਾ ਗਾਜੇ ਵਾਲੀਆਂ ਕਾਲਾ ਜਰਨੈਲ ਖਵਾਉਂਦਾ ਗਾਜੇ ਵਾਲੀਆਂ ਕਾਲਾ ਕਬੱਡੀ ਦੇ ਜਰਨੈਲ ਜੇਤੂ ਪੈਦਾ ਹੋਏ ਨੇ ਕਬੱਡੀ ਜੰਤਰ ਵਿੱਚ ਉਧਰ ਦੇ ਵਿੱਚ ਦੇਖਦੇ ਹਾਂ ਵੀ ਪਹਿਲਾਂ ਅਮਿਤ ਦੀ ਕਬੱਡੀ ਆ ਆਹ ਦੇਖਦੇ ਵੀ ਹੁਣ ਰਮੇਸ਼ ਨੌਜਵਾਨ ਸਾਹਮਣੇ ਕਬੱਡੀ ਪਾਉਂਦਾ ਹੈ ਉਧਰਲੇ ਪਾਸੇ ਪਾਈਪਿੰਗ ਕਬੱਡੀ ਹੱਥ ਜੋੜੀਆਂ ਹੋ ਚੁੱਕੀਆਂ ਆਹ ਦੇਖਦੇ ਹੈ ਕਿ ਪਤਾ ਪੰਗੇ ਪੈ ਤੋਂ ਲੱਗਦਾ ਕਿਹੜਾ ਰੇਡ ਬੜੇ ਉੱਪਰ ਕੱਢਦਾ ਪਤਾ ਲੱਗ ਜੂ ਦੇਸੀ ਘਿਓ ਵਿੱਚ ਖਾਧੀਆਂ ਚੂੜੀਆਂ ਦਾ ਕਿਹਨਾਂ ਬੀਬੀ ਪਿਆਉਰ ਤੇ ਕਿਹਨਾਂ ਦੇ ਬਚੁੰਗੀਆਂ ਬੋਰੀਆਂ ਦਾ ਕਿਹਨਾਂ ਬੀਬੀ ਪਿਆਉਰ ਤੇ ਕਿਹਨਾਂ ਦੇ ਬਚੁੰਗੀਆਂ ਬੋਰੀਆਂ ਦਾ ਉਧਰਲੇ ਪਾਸੇ ਗੋਬਿੰਦ ਨੌਜਵਾਨ ਕਬੱਡੀ ਪਾਉਂਦਾ ਹੈ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਆਹ ਦੇਖਦੇ ਹਲਕਾ ਜਿਹਾ ਟੱਚ ਤੇ ਪੁਆਇੰਟ ਐਨਸੀ ਖੁਰਦ ਦੀ ਟੀਮ ਦੇ ਖਾਤੇ ਜੁੜ ਗਿਆ ਚੱਲ ਵੀ ਨੌਜਵਾਨਾਂ ਪਾ ਕਬੱਡੀ ਕਿ ਵਿੱਚ ਗਹਿਰੇ ਚ ਲਾਂਡੇ ਬੱਬਰ ਸ਼ੋਰ ਨਾ ਰਹਿੰਦੇ ਗੁੱਜੇ ਕਾਨ ਥੱਲੇ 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 ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁੱਜੇ ਕਾਨ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁੱਜੇ ਆਓ ਦੇਖਦੇ ਵੀ ਹਰਿਆਣੇ ਵਾਲਾ ਨੌਜਵਾਨ ਅਮਿਤ ਪੁਆਇੰਟ ਆਪਣੀ ਟੀਮ ਧਨੋਰੀ ਦੇ ਖੱਤ ਵੀ ਜੋੜ ਗਿਆ ਇਧਰਲੇ ਪਾਸੇ ਦੇਖਦੇ ਵੀ ਸੀਪਾ ਨੌਜਵਾਨ ਅਗਲੀ ਕਬੱਡੀ ਪਾਉਣ ਤੋਂ ਵੀ ਵਾਧਾ ਹੋਇਆ ਖੇਡ ਮੈਦਾਨ ਦੇ ਵਿੱਚ ਕਿ ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ ਸ਼ੋਰ ਨਹੀਂ ਕਰ ਸਕਦੀ ਹੈ ਕਰ ਸ਼ੋਰ ਪੈਦਾ ਜਿਸ ਪੈਲੀ ਦੇ ਵਿੱਚ ਹੁੰਦੀ ਹੈ ਗਿੱਲ ਪੂਰੀ ਉਹਦੇ ਵਿੱਚੋਂ ਹੁੰਦੀ ਹੈ ਫਸਲ ਢੇਰ ਪੈਦਾ ਜਿਹੜੇ ਮਾਪਿਆਂ ਦੀ ਕੀਤੀ ਹੁੰਦੀ ਹੈ ਤਪੱਸਿਆ ਉਹਨਾਂ ਦੇ ਘਰ ਹੁੰਦੇ ਨੇ ਪੁੱਤ ਪਲੇਰ ਪੈਦਾ ਉਹਨਾਂ ਦੇ ਘਰ ਹੁੰਦੇ ਨੇ ਪੁੱਤ ਪਲੇਰ ਪੈਦਾ ਨਾ ਦੇਖ ਰਿਹਾ ਵੀ ਫੌਜੀ ਭੈਣੀ ਵਾਲੇ ਨੇ ਬੜੇ ਹੀ ਤਰੀਕੇ ਦੇ ਨਾਲ ਪੁਆਇੰਟ ਭਾਬੀ ਨੂੰ ਦਿੱਤਾ ਔਰ ਦੇਖਦੇ ਬਾਜ ਬੜੀ ਅੱਖ ਨਾ ਪੈਰਾਂ ਦੀ ਇਧਰਲੇ ਪਾਸੇ ਪੈਂਦੀ ਹੋਈ ਕਬੱਡੀ ਹੈ ਉਧਰਲੇ ਪਾਸੇ ਨੌਜਵਾਨ ਰਣਸੀ ਖੁਰਦ ਵਾਲਾ ਵੱਧ ਕੇ ਕੋਸ਼ਿਸ਼ ਕਰ ਗਿਆ ਤੇ ਪੁਆਇੰਟ ਆਪਣੀ ਟੀਮ ਦੇ ਖਾਤ ਨੂੰ ਜੋੜ ਗਿਆ ਚੱਲ ਗੋਬਿੰਦ ਨੌਜਵਾਨਾਂ ਪਾ ਕਬੱਡੀ ਇਧਰਲੇ ਪਾਸੇ ਗੋਬਿੰਦ ਦੀ ਪਾਈ ਹੋਈ ਕਬੱਡੀ ਹੈ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਚਾਰ ਜਾਂ ਫੋਟੋ ਬੋਲਿਆ ਹੋਇਆ ਭਾਵਾ ਸਕਬੜੀ ਦਾ
ਕਿ ਸ਼ੀਸ਼ੇਪੁਰ ਦੇ ਛਾਤੀ ਦਾ ਹਰੇਕ ਬੰਦਾ ਘਰ ਵਿੱਚ ਤਾਰਾ ਸਿੰਘ ਹਰੇਕ ਬੰਦਾ ਜਦੋਂ ਪੈਂਦਾ ਗਰਾਉਂਡਾਂ ਵਿੱਚ ਬਾਂਝ ਹੋ ਗਿਆ ਫਿਰ ਲੈਂਦੇ ਨੇ ਪਗਾਨੇ ਤੋਂ ਤੇ ਧਾ ਜੋ ਗਿਆ ਹੋਣੀ ਚਾਹੀਦੀ ਆ ਸਰੀਰ ਵਿੱਚ ਫਲਾਕ ਦੀ ਹੱਡੀ ਲੱਗੇ ਆਣੀਆਂ ਇੰਨੀ ਸੌਖੀਓ ਖੇਡਣੀ ਕਬੱਡੀ ਲੱਗੇ ਆਣੀਆਂ ਇੰਨੀ ਸੌਖੀਓ ਖੇਡਣੀ ਕਬੱਡੀ ਲੱਗੇ ਆਣੀਆਂ ਲਾਉਂਦੇ ਫਿਰੋ ਵੀ ਜੋਰ ਦੀ ਖੇਡ ਦਿਮਾਗ ਦੀ ਖੇਡ ਹੈ ਚੁਸਤੀ ਦੀ ਫੁਰਤੀ ਦੀ ਖੇਡ ਹੈ ਇਧਰ ਦੇ ਪਾਸੇ ਅਮਰ ਤੇ ਨੌਜਵਾਨ ਹਰਿਆਣੇ ਵਾਲਾ ਕਬੱਡੀ ਪਾਉਂਦਾ ਹੈ ਉਧਰ ਦੇ ਪਾਸੇ ਰਣਸੀ ਵਾਲਾ ਨੌਜਵਾਨ ਵੱਧ ਕੇ ਕੋਸ਼ਿਸ਼ ਕਰਦਾ ਹੈ ਪਰ ਆ ਦੇਖਦੇ ਫੜਿਆ ਗੁੱਟ ਲਾਉ ਦੇਖਦੇ ਹੈ ਕਿ ਤੇਰੇ ਗੁੱਟ ਤੇ ਲਿਖੇ ਸਰਨਾਵਾ ਪੜ੍ਹੇਗਾ ਤਾਂ ਯਾਦ ਕਰੇਗਾ ਤੇਰੇ ਗੁੱਟ ਤੇ ਲਿਖਾ ਸਰਨਾਵਾ ਜੇ ਪੜ੍ਹੇਗਾ ਤਾਂ ਯਾਦ ਕਰੇਗਾ ਇਧਰ ਦੇ ਪਾਸੇ ਖੇਡ ਮੈਦਾਨ ਦੇ ਵਿੱਚ ਸਾਹਮਣੇ ਨੌਜਵਾਨ ਸੀਪਾ ਕਬੱਡੀ ਪਾਉਣ ਦੇ ਲਈ ਵੱਧ ਹੈ ਪਾਈ ਹੋਈ ਕਬੱਡੀ ਲਗਾਤਾਰ ਕਬੱਡੀਆਂ ਪੈਂਦੀਆਂ ਨੇ ਉਧਰ ਦੇ ਪਾਸੇ ਚਾਰ ਜਾਤੀ ਹਰਿਆਣੇ ਦੀ ਟੀਮ ਦੇ ਆ ਦੇਖਦੇ ਹੱਥ ਜੜੀਆਂ ਹੋ ਚੁੱਕੀਆਂ ਮਾਰੋ ਹਾਂ ਪਾੜੀਆਂ ਦਰਸ਼ਕ ਵੀਰੇ ਆ ਦੇਖਦੇ ਲੱਗਿਆ ਹੋਇਆ ਜ਼ੋਰ ਨਹੀਂ ਸਾ ਸਪਰੇ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ ਮੇਰੇ ਵੀਰ ਸਪਰੇ ਗਰਾਊਂਡ ਦੇ ਵਿੱਚ ਪਹੁੰਚਦੀ ਕਰ ਦਿਓ ਉਧਰ ਦਰਸ਼ਕ ਵੀਰ ਵੀ ਪੂਰੇ ਖੁਸ਼ ਨੇ ਤਾੜੀਆਂ ਮਾਰਦੇ ਨੇ ਕਿ ਤਾੜੀਆਂ ਵੱਜੀਆਂ ਤੋਂ ਪਤਾ ਲੱਗਦਾ ਲੋਕਾਂ ਦੇ ਮਨ ਲੱਗਿਆ ਦਾ ਦੁਨੀਆ ਪੂਜਦੀ ਸਦਾ ਜੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆ ਦਾ ਦੁਨੀਆ ਪੂਜਦੀ ਸਦਾ ਜੋਧਿਆਂ ਨੂੰ ਕੋਈ ਨਾਂ ਨਹੀਂ ਲੈਂਦਾ ਮੈਦਾਨੋਂ ਭੱਜਿਆ ਦਾ ਇਧਰ ਫਿਰ ਜਿਹੜਾ ਟੈਕਨੀਕਲ ਪੁਆਇੰਟ ਨੌਜਵਾਨ ਨੇ ਆਪਣੀ ਟੀਮ ਦੇ ਖੱਤ ਵੀ ਜੋੜਿਆ ਉਧਰ ਪੁਆਇੰਟ ਜਿਹੜਾ ਰਣਸੀ ਖੁਰਦ ਦੀ ਟੀਮ ਦੇ ਖੱਤ ਵੀ ਜੁੜ ਗਿਆ ਉਧਰ ਗੁਰਦੇਵ ਸਿੰਘ ਜੀ ਪ੍ਰਧਾਨ ਸਾਹਿਬ ਹੁਣ ਦਾ ਵੱਡਾ ਧੰਨਵਾਦ ਕਰਦੇ ਹਾਂ ਵੱਡੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਨੇ ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਵੱਡਾ ਧੰਨਵਾਦ ਉਧਰ ਖੇਡ ਮੈਦਾਨ ਦੇ ਵਿੱਚ ਪਈ ਹੋਈ ਕਬੱਡੀ ਹੈ ਮੱਖਣ ਸਿੰਘ ਜੀ ਜੱਸਰ ਸਾਹਿਬ ਬਹੁਤ ਬਹੁਤ ਧੰਨਵਾਦ ਸਿੰਘ ਜੀ ਨੇਪਾਲ ਬੇਨਤੀ ਹੈ ਜੀ ਇੱਧਰ ਆ ਕੇ ਕੁਰਸੀਆਂ ਤੇ ਬਿਰਾਜਮਾਨ ਹੋ ਜਾਓ ਲਕਸ਼ਮਣ ਸਿੰਘ ਜੀ ਚੱਲ ਵੀ ਨੌਜਵਾਨਾਂ ਤਾਂ ਕਬੱਡੀ ਇੱਧਰ ਖੇਡ ਮੈਦਾਨ ਦੇ ਵਿੱਚ ਪਾਈ ਹੋਈ ਕਬੱਡੀ ਕਿਆ ਦੇਖਦੇ ਰਣਸੀ ਖੁਰਦ ਵਾਲਾ ਨੌਜਵਾਨ ਫੇਰ ਗੁੱਟ ਫੜਦਾ ਹੈ ਪਰ ਆ ਦੇਖਦੇ ਹੈ ਨਹੀਂ ਰਿਸਾ ਉਹ ਆ ਨੌਜਵਾਨ ਸੁਖੀ ਸਾਡੀ ਗੱਡੀ ਸਟੇਸ਼ਨ ਤੇ ਪਹੁੰਚ ਗਈ ਮੈਚ ਸਮਾਪਤ ਹੈ ਮੈਚ ਸਮਾਪਤ ਹੈ ਪੁਆਇੰਟ ਆਪਾਂ ਦੇਖ ਕੇ ਦੱਸੀਏ ਵੀ ਕਿੰਨੇ ਕੁ ਪੁਆਇੰਟ ਹੋਏ ਨੇ ਮੈਚ ਸੋਹਣਾ ਖੇਡਿਆ ਗਿਆ ਲਓ ਜੀ ਇਸ ਮੈਚ ਦੇ ਵਿੱਚ ਧਨੋਰੀ ਹਰਿਆਣੇ ਦੇ ਪੁਆਇੰਟ ਜਿਹੜੇ ਰਹੇ ਨੇ 12.5 ਤੇ ਰਣਸੀ ਖੁਰਦ ਦੇ ਪੁਆਇੰਟ ਰਹੇ ਨੇ 10 ਇਸ ਮੈਚ ਦੇ ਵਿੱਚੋਂ ਧਨੋਰੀ ਹਰਿਆਣੇ ਦੀ ਟੀਮ ਜਿੱਤ ਗਈ ਤਾੜੀਆਂ ਮਾਰਦੇ ਮੇਰੇ ਵੀਰ ਹਰਿਆਣੇ ਦੀ ਟੀਮ ਜਿੱਤ ਗਈ ਆ ਧਨੋਰੀ ਦੀ ਟੀਮ ਜਿੱਤ ਗਈ ਸੈਂਟਰੀ ਸਾਹਿਬ ਨੋਟ ਕਰ ਲਿਓ ਧਨੋਰੀ ਜਿੱਤ ਗਏ ਨੇ ਹਰਿਆਣਾ ਆਓ ਜੀ ਅਗਲਾ ਮੈਚ ਅਖਲੀਆ ਜਲਾਲ ਤੇ ਰਾਜਿਆਣਾ ਅਖਲੀਆ ਜਲਾਲ ਤੇ ਰਾਜਿਆਣੇ ਦੀਆਂ ਟੀਮਾਂ ਹੁਣ ਮੇਰੇ ਵੀਰ ਇਧਰਲੇ ਪਾਸੇ ਕਬੱਡੀ 365.com ਦੇ ਜ਼ਰੀਏ ਪੂਰੀ ਦੁਨੀਆ ਭਰ ਦੇ ਵਿੱਚ ਲਾਈਵ ਦਿਖਾਇਆ ਜਾ ਰਿਹਾ ਜੇ ਸਰਾਵਾਂ ਦਾ ਖੇਡ ਮੇਲਾ ਕਬੱਡੀ 68 ਕਿਲੋ ਦੇ ਮੈਚ ਅਵਤਾਰ ਭਾਰਤੀ ਲੱਗੇ ਨਾ ਹਾਂਗਕਾਂਗ ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਨੇ ਆਜ਼ਾਦ ਮਸ਼ੀਨਰੀ ਸਟੋਰ ਜੀਰੇ ਵਾਲੇ ਲੱਖੇ ਵੀਰ ਹੋਣੀ ਦਲਜੀਤ ਹੋਣੀ ਇਹਨਾਂ ਮੈਚਾਂ ਦਾ ਆਨੰਦ ਮਾਣਦੇ ਨੇ ਵੱਡਾ ਧੰਨਵਾਦ ਕਰਦੇ ਹਾਂ ਜਿਹਨਾਂ ਨੇ ਬਾਸ ਨੂੰ ਵੱਡੇ ਮਾਣ ਸਮਾਨ ਬਖਸ਼ਣੇ ਨੇ ਜੀਰੇ ਦੇ ਕਬੱਡੀ ਕੱਪ ਤੇ ਵੱਡਾ ਮਾਣ ਸਮਾਨ ਬਖਸ਼ਣਾ ਹੈ ਲਓ ਮੈਚ ਜਿਹੜਾ ਆਪਾਂ ਸ਼ੁਰੂ ਕਰਨ ਲੱਗੇ ਅਖਲੀਆ ਜਲਾਲ ਤੇ ਰਾਜਿਆਣਾ ਰਾਜਿਆਣੇ ਦੀ ਟੀਮ ਚੜ੍ਹਦੇ ਵਾਲੇ ਪਾਸੇ ਰਾਜਿਆਣਾ ਅਖਲੀਆ ਜਲਾਲ ਜਿਹੜੀ ਛੇਤੇ ਵਾਲੇ ਪਾਸੇ ਮੇਰੇ ਵੀ ਅਖਲੀਆ ਜਲਾਲ ਅਖਲੀਆ ਜਲਾਲ ਦੀ ਟੀਮ ਜਿਹੜੀ ਛਿਪਦੇ ਵਾਲੀ ਸਾਈਡ ਆ ਮੇਰੇ ਵੀਰ ਚੜ੍ਹਦੇ ਵਾਲੇ ਪਾਸੇ ਜਿਹੜੀ ਰਾਜਿਆਣੇ ਦੀ ਟੀਮ ਹੈ ਲਓ ਪਹਿਲੀ ਕਬੱਡੀ ਨਿੱਕਾ ਨੌਜਵਾਨ ਨਿੱਕਾ ਪਹਿਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਅਖਲੀਆ ਜਲਾਲ ਵੱਲੋਂ ਪਾਈ ਹੋਈ ਕਬੱਡੀ ਹੈ ਅਗਲਾ ਮੈਚ ਦੋਨੇ ਟੀਮਾਂ ਇਸੇ ਨਗਰ ਦੀਆਂ ਸਾਈ ਮੇਹਰ ਸਾਹ ਜੀ ਕਲੱਬ ਸਰਾਵਾਂ ਤੇ ਸਰਾਵਾਂ ਕਬੱਡੀ ਪਾਉਂਦਾ ਰਾਜਿਆਣੇ ਦੀ ਤਰਫੋਂ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਲਓ ਸਾਹਮਣੇ ਦੇਖਦੇ ਹੈ ਉਹਦੇ ਪਾਸੇ ਦੇਖਦੇ ਹੈ
ਕਿ ਨੇਰੇ ਨੇ ਮੱਤ ਮਾਰਤੀ ਤੇ ਭਾਈ ਜੀ ਤੇ ਮੈਂ ਡਿੱਗ ਪਈ। ਪੁਆਇੰਟ ਜਿਹੜਾ ਧਾਵੀ ਦੇ ਖੱਤ ਨੂੰ ਜੁੜ ਗਿਆ ਦੋ ਜਿਲ੍ਹਿਆਂ ਵਿੱਚ ਮਾੜਾ ਹੁੰਦਾ ਥਾਣਾ ਰਿਹਾ ਤੀਜੇ ਦਾ, ਦੋ ਜਿਲ੍ਹਿਆਂ ਵਿੱਚ ਮਾੜਾ ਹੁੰਦਾ ਥਾਣਾ ਰਿਹਾ ਤੀਜੇ ਦਾ। ਇਧਰਲੇ ਪਾਸੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਕਬੱਡੀ ਹੈ, ਲਓ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ ਇਸ ਗੱਭਰੂ ਦਾ। ਦੇਖਦੇ ਵੀ ਉਧਰਲੇ ਪਾਸੇ ਰਾਜਿਆਂ ਦੀਆਂ ਨੌਜਵਾਨ ਡੱਕਣ ਦੀ ਗੱਲ ਕਰਦਾ ਫੌਜੀ ਭੈਣੀ ਬਾਈਏ ਵਾਲੇ ਨੇ ਵੀ ਦੱਸਣਾ ਕਿ ਉਧਰਲੇ ਪਾਸੇ ਮੁਕਾਬਲਾ ਵੀ ਸਖ਼ਤ ਹੈ। ਕਹਿੰਦੇ ਦਿੱਲੀ ਰਾਜਿਆਂ ਦੀਆਂ ਨੇ ਬੜੀ ਤਗੜੀ ਕਬੱਡੀ ਖੇਡੀ ਹੈ, ਲਓ ਉਸੇ ਨਗਰ ਦਾ ਨੌਜਵਾਨ ਪੁਆਇੰਟ ਜਿਹੜਾ ਇਧਰ ਕਾਮਨ ਕਰ ਗਿਆ ਹੈ, ਪੁਆਇੰਟ ਕਾਮਨ ਕਰ ਗਿਆ। ਫੌਜੀ ਭੈਣੀ ਬਾਈਏ ਵਾਲਾ ਦੱਸਦਾ ਵੀ ਪੁਆਇੰਟ ਕਾਮਨ ਹੋ ਗਿਆ, ਚੱਲ ਵੀ ਰਮਨ ਨੌਜਵਾਨਾਂ ਪਾ ਕਬੱਡੀ ਖੇਡ ਮੈਦਾਨ ਵਿੱਚ। ਇਧਰਲੇ ਪਾਸੇ ਰਾਜਾ ਨੌਜਵਾਨ ਕਬੱਡੀ ਪਾਉਂਦਾ ਹੈ, ਅਗਲਾ ਮੈਚ ਸਾਈ ਮੇਰ ਸ਼ਾਹ ਕਲੱਬ ਸਰਾਵਾਂ ਤੇ ਸਰਾਵਾਂ ਏ ਦੇ ਖੇਡਣਾ ਹੈ। ਪਤੋ ਹੀਰਾ ਸਿੰਘ ਤੇ ਮਾੜੀ ਮੁਸਤਫਾ ਇਹ ਵੀ ਟੀਮਾਂ ਤਿਆਰ ਤੋਂ ਤਿਆਰ ਲੈਣ। ਅਸ਼ਰਫ ਦਿਆਲਪੁਰੇ ਵਾਲਾ ਸਾਡਾ ਵੀਰ ਜੀ ਗਰਾਊਂਡਾਂ ਦੇ ਲਾਵੇਗਾ, ਉਸ ਤੋਂ ਬਾਅਦ ਬੂਟਾ ਖਾਨ ਉਸ ਵੀਰ ਦਾ ਵੀ ਆਪਾਂ ਧੰਨਵਾਦ ਕਰਾਂਗੇ, ਅਗਲੀਆਂ ਮਹਿਕ ਤੇ ਕਬੱਡੀਆਂ ਪਾਉਣ ਦੇ ਲਈ ਆਉਣਗੇ। ਲਾਭ ਇਧਰਲੇ ਪਾਸੇ ਪੁਆਇੰਟ ਢਾਡੀ ਦੇ ਖੱਤ ਵੀ ਗਿਰ ਗਿਆ, ਹਵਾ ਦੇ ਵਿੱਚ ਲਹਿਰਾਉਂਦੇ ਹੋਏ ਝੰਡੇ ਜਿੰਦਾਬਾਦ ਕਬੱਡੀ ਜਿੰਦਾਬਾਦ ਕਬੱਡੀ ਦਾ ਐਲਾਨ ਕਰਦੇ ਨੇ। ਪ੍ਰਧਾਨ ਗੁਰਤੇਜ ਸਿੰਘ ਜੀ ਵੱਡਾ ਧੰਨਵਾਦ ਕਰਦੇ ਹਾਂ ਜੀ। ਹਾਂਜੀ, ਅੱਗੇ ਵੀ ਬਹੁਤ ਵਾਰ ਬੇਨਤੀ ਕੀਤੀ ਹੈ, ਜਿਹੜੇ ਵੀ ਪਲੇਅਰ ਪ੍ਰਸ਼ਾਦਾ ਛਕਣ ਜਾਂਦੇ ਆ ਬਾਬਾ ਜੀ ਦੇ ਦਰਬਾਰ ਚ, ਉਹ ਕੋਈ ਵੀ ਨਿੱਕਰ ਬਣਾ ਪਾ ਕੇ ਨਾ ਜਾਵੇ। ਦੁਬਾਰਾ ਫਿਰ ਬੇਨਤੀ ਕੀਤੀ ਜਾਂਦੀ ਹੈ, ਫਿਰ ਮੈਂ ਕਹਿਣ ਵੀ ਉੱਥੇ ਸਾਨੂੰ ਵਾਪਸ ਕਰਤਾ। ਅੱਗੇ ਤਿੰਨ ਚਾਰ ਵਾਰ ਅਨਾਊਂਸ ਕਰ ਚੁੱਕੇ ਹਾਂ ਅਸੀਂ, ਜਿਨ੍ਹਾਂ ਨੇ ਵੀ ਉੱਥੇ ਪ੍ਰਸ਼ਾਦਾ ਛਕਣ ਜਾਣਾ ਹੈ ਉਹ ਆਪਣੇ ਕੱਪੜੇ ਪੂਰੇ ਪਾ ਕੇ ਜਾਇਆ ਕਰਨ। ਹਾਂਜੀ, ਬਹੁਤ ਬਹੁਤ ਧੰਨਵਾਦ ਸਾਡੇ ਸਟੇਜ ਤੇ ਐਨ ਭੂਮਿਕਾ ਬਾਰੇ ਨੇ ਖੁਸ਼ਵਿੰਦਰ ਸਿੰਘ ਜੀ, ਗੁਰਤੇਜ ਸਿੰਘ ਜੀ ਸੰਧੂ, ਬੂਟਾ ਸਿੰਘ ਜੀ ਮੇਬਰ ਸਾਹਿਬ, ਜਗਸੀਰ ਸਿੰਘ ਜੀ ਸੰਧੂ, ਗਿੱਲ ਜਗਤਾਰ ਸਿੰਘ ਜੀ, ਵੱਡਾ ਧੰਨਵਾਦ ਹੈ। ਮਾਨਯੋਗ ਸਤਿਕਾਰੀ ਫੇਹੂਦਾਂ ਬਹੁਤ ਬਹੁਤ ਧੰਨਵਾਦ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ, ਵੱਡਾ ਧੰਨਵਾਦ ਕਰਦੇ ਮੱਖਣ ਸਿੰਘ ਜੀ, ਜਸਰ ਸਾਹਿਬ, ਮਾਸਟਰ ਦਲਵੀਰ ਸਿੰਘ ਜੀ, ਔਰ ਨਾਲ ਹੀ ਗੀਤਕਾਰ ਵੀ ਨੇ ਸਾਡੇ ਖੁਸ਼ਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਹੈ। ਬੂਟਾ ਸਿੰਘ ਜੀ ਮੈਂਬਰ ਸਾਹਿਬ, ਤਾਰ ਸਿੰਘ ਜੀ, ਗਿੱਲ ਮਨਜਿੰਦਰ ਸਿੰਘ ਜੀ ਸਰਾਂ, ਲਵਲੀ ਸਰਾਂ, ਇਕਬਾਲ ਸਿੰਘ ਜੀ ਸਟੂਡੀਓ, ਵੱਡਾ ਧੰਨਵਾਦ। ਗਿਨੀ ਸਿੱਧੂ ਜੀ ਬਹੁਤ ਬਹੁਤ ਧੰਨਵਾਦ ਹੈ, ਔਰ ਦੇਵਾ ਸਿੰਘ ਜੀ ਵੱਡਾ ਧੰਨਵਾਦ ਕਰਦੇ ਹੈ, ਔਰ ਸ਼ਿਕੰਦਰ ਸਿੰਘ ਜੀ ਨੰਬਰਦਾਰ, ਅਨਮੋਲ ਸਿੰਘ ਜੀ ਬਰਾੜ ਸਾਹਿਬ, ਖਾਲਸਾ ਗੁਰਜੰਦ ਸਿੰਘ ਜੀ, ਔਰ ਸੇਵਾਦਾਰ ਗੁਰਦੀਪ ਸਿੰਘ ਜੀ ਜਿਹੜੇ ਲੰਗਰ ਦੇ ਵਿੱਚ ਐਨ ਭੂਮਿਕਾ ਨਿਭਾ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ। ਜਿੱਥੇ ਜਿੱਥੇ ਸਾਡੇ ਵੀਰ ਜ਼ਿੰਮੇਵਾਰੀਆਂ ਨਿਭਾ ਰਹੇ ਨੇ, ਵੱਡਾ ਧੰਨਵਾਦ ਕਰਦੇ ਉਹਨਾਂ ਵੀਰਾਂ ਦਾ। ਇੱਧਰ ਖੇਡ ਮੈਦਾਨ ਵਿੱਚ ਪਈ ਹੋਈ ਕਬੱਡੀ ਤੇ ਪੁਆਇੰਟ ਜਿਹੜਾ ਇੱਧਰਲੇ ਪਾਸੇ ਰਾਜਿਆਂ ਨੇ ਵੀ ਟੀਮ ਦੇ ਖੱਤ ਨੂੰ ਗਿਰ ਗਿਆ, ਚੱਲ ਵੀ ਨੌਜਵਾਨਾਂ ਪਾਗਲੀ ਕਬੱਡੀ ਖੇਡ ਦੇ ਮੈਦਾਨ ਵਿੱਚ। ਇੱਧਰਲੇ ਪਾਸੇ ਹੋਈ ਕਬੱਡੀ ਤੇ ਦੇਲੀ ਰੁੱਤੇ ਕਬੱਡੀ ਖਿਡਾਰੀਆਂ ਲਈ ਨਿੱਤ ਆਉਂਦੀਆਂ ਨਵੀਂ ਸਵੇਰ ਮੀਆਂ ਸ਼ੌਂਕ ਵੇਖ ਲਓ ਪ੍ਰਦਰਸ਼ਨੀ ਚੋਪੜਾਂ ਦੇ ਕਿਵੇਂ ਦੌੜਿਆਂ ਤੇ ਛਾਤੀਆਂ ਤੇ ਖੜਵਾਏ ਨੇ ਬੱਬਰ ਸ਼ੇਰ ਮੀਆਂ, ਮਾਰਨ ਖਾਤੀਆਂ ਤੇ ਖਬਰੋਤੀਆਂ ਨੂੰ ਤੇ ਕਬੱਡੀ ਖੇਡਦੇ ਨੇ ਮਰਦ ਦਲੇਰ ਮੀਆਂ। ਆ ਦੇਖ ਕਬੱਡੀ ਮੈਦਾਨ ਅੰਦਰ ਕਿਵੇਂ ਹੁੰਦੇ ਨੇ ਸਾਨਾਂ ਦੇ ਭੇੜ ਮੀਆਂ, ਆ ਦੇਖ ਕਬੱਡੀ ਮੈਦਾਨ ਅੰਦਰ ਕਿਵੇਂ ਹੁੰਦੇ ਨੇ ਸਾਨਾਂ ਦੇ ਭੇੜ ਮੀਆਂ, ਅੱਜ ਸਾਨਾਂ ਵਾਲੇ ਭੇੜ ਖੇਡ ਮੈਦਾਨ ਵਿੱਚ ਆਪਾਂ ਤੱਕਦੇ ਹਾਂ। ਚੱਲ ਵੀ ਹਰ ਨੌਜਵਾਨਾਂ ਪਾ ਕਬੱਡੀ। ਬੂਟਾ ਸਿੰਘ ਜੀ ਪੰਜਾਬ ਪੁਲਿਸ ਉਹ ਸਾਡੇ ਦਰਮਿਆਨ ਪਹੁੰਚੇ ਨੇ, ਇੱਥੇ ਪਹੁੰਚਣ ਤੇ ਕਮੇਟੀ ਵੱਲੋਂ ਜੀ ਆਇਆ ਬਹੁਤ ਬਹੁਤ ਧੰਨਵਾਦ ਜੀ। ਬੂਟਾ ਸਿੰਘ ਜੀ, ਬੂਟਾ ਸਿੰਘ ਜੀ ਪੰਜਾਬ ਪੁਲਿਸ ਵੱਡਾ ਧੰਨਵਾਦ ਜੀ ਆਖਦੇ ਹੈ, ਪ੍ਰਬੰਧਕ ਟੂਰਨਾਮੈਂਟ ਕਮੇਟੀ ਵੱਲੋਂ ਵੱਡਾ ਧੰਨਵਾਦ ਹੈ। ਇਧਰਲੇ ਪਾਸੇ ਹਰਮਨ ਦੀ ਕਬੱਡੀ ਪਿਆਉਂ ਦੇਖਦੇ ਪੁਆਇੰਟ ਜਾਫੀ ਦਾ, ਬੋਲਣਾ ਨੀ ਰਾਜਿਆਂ ਨੇ, ਉਹ ਕਿਸੇ ਖਿਡਾਰੀ ਨੇ ਬੋਲਣਾ ਨਹੀਂ, ਬੋਲਣਾ ਨਹੀਂ ਮੇਰੇ ਵੀਰ, ਕਿਹਦਾ ਕਿਹਦਾ ਪੁਆਇੰਟ ਕਿਹਦੇ ਵੱਲ ਹੋਵੇਗਾ, ਰੈਫਰੀ ਦਾ ਜਿਹੜਾ ਫੈਸਲਾ ਕੱਲ ਹੋਵੇਗਾ। ਉਧਰ ਅੰਪਾਇਰ ਸੀਟੀ ਤੇ ਸੀਟੀ ਮਾਰਦੇ ਨੇ, ਵਿਸਲ ਤੇ ਵਿਸਲ ਵੱਜਦੀ ਆ, ਸੀਟੀ ਤੇ ਸੀਟੀ ਵੱਜਦੀ ਹੈ, ਸੀਟੀ ਦੀ ਰਮਜ ਹਰ ਕੋਈ ਨੀ ਜਾਣਦਾ। ਕਹਿੰਦੇ ਰੈਫਰੀ ਮਾਰੇ ਸੀਟੀ ਤੇ ਸੀਟੀ ਪੈਂਦੀ ਆ, ਕਬੱਡੀ ਪਾ ਸੀਟੀ, ਬਸ ਸਾਡੇ ਵਿੱਚ ਕਨੈਕਟਰ ਮਾਰੇ ਸੀਟੀ ਤੇ ਸੀਟੀ ਪੈਂਦੀ ਆ, ਬਸ ਚਲਾ ਸੀਟੀ, ਭੁੱਲ ਕੇ ਕਦੇ ਕੁੜੀਆਂ ਦੇ ਕਾਲਜ ਸਕੂਲ ਮੂਰੇ ਨਾ ਮਾਰ ਬੈਠੇ ਸੀਟੀ, ਤੇ ਜੁੱਤੀਆਂ ਦਿੰਦੀ ਆ ਪਵਾ ਸੀਟੀ, ਤੇ ਜੁੱਤੀਆਂ ਦਿੰਦੀ ਆ ਪਵਾ ਸੀਟੀ। ਇਹ ਸੀਟੀ ਦੀਆਂ ਰਮਜਾਂ ਬਹੁਤ ਨੇ, ਖਿਡਾਰੀ ਵੀ ਸਮਝਣਾ ਹੈ ਜਿਹੜੇ ਪਾਸੇ ਪੁਆਇੰਟ ਦਿੱਤਾ ਜਾਂਦਾ ਹੈ, ਤਾਲਮੇਲ ਹੁੰਦਾ ਇਹਨਾਂ ਅੰਪਾਇਰਾਂ ਦਾ। ਠੀਕ ਹੈ ਜੀ, ਪਤੋ ਹੀਰਾ ਸਿੰਘ ਤੇ ਮਾੜੀ ਮੁਸਤਫਾ ਲਾਸਟ ਦੇ ਬੈਚ ਹੋਵੇਗਾ, ਟੀਮਾਂ ਨੋਟ ਕਰ ਲੈਣ।
ਇਸ ਤੋਂ ਅਗਲਾ ਮੈਚ ਸਾਈ ਮੋਰਸ਼ਾ ਕਲੱਬ ਸਰਾਵਾਂ ਤੇ ਸਰਾਵਾਂ ਏ ਨੇ ਖੇਡਣਾ ਹੈ ਜਿਉਂਦ ਤੇ ਅਲੀ ਕੇ ਇਹ ਜਿਹੜਾ ਮੈਚ ਵੀ ਟੀਮਾਂ ਖੇਡਣਗੀਆਂ ਸਮਾਧ ਭਾਈ ਦੇ ਹਰੀਕੇ ਕਲਾਂ ਨੇ ਖੇਡਣਾ ਹੈ ਗਿੱਦੜ ਤੇ ਪੁੱਛੋ ਕਲਾਂ ਉਸ ਤੋਂ ਬਾਅਦ ਪਤੋ ਹੀਰਾ ਸਿੰਘ ਤੇ ਮਾਰੀ ਮੁਸਤਫਾ ਖੇਡਣਗੀ ਇਹ ਟੀਮਾਂ ਆਪਣੇ ਜਿਹੜੇ ਮੈਚ ਨੋਟ ਕਰ ਲੈਣ ਇਧਰਲੇ ਪਾਸੇ ਨਿੱਕਾ ਨੌਜਵਾਨ ਸਾਹਮਣੇ ਕਬੱਡੀ ਪਾਉਂਦਾ ਹੈ ਲਾਓ ਖੇਡ ਮੈਦਾਨ ਵਿੱਚ ਭਰੀ ਹੋਈ ਕਬੱਡੀ ਹੈ ਇਧਰਲੇ ਪਾਸੇ ਚਾਰ ਜਾਫੀਆਂ ਤੇ ਬੋਲਿਆ ਹੋਇਆ ਧਾਵਾ ਸਕਬਰੂ ਦਾ ਹੈਲੋ ਹਾਂਜੀ ਬੇਬਾ ਸਿੰਘ ਆਪਣਾ ਮੁੰਡੇ ਖੜੇ ਆ ਕੇ ਵੇਟ ਕਰੇ ਹਾਂਜੀ ਵੇਟ ਵਾਲੇ ਵੀ ਜਿਨ੍ਹਾਂ ਦੀ ਵੇਟਿੰਗ ਮਸ਼ੀਨ ਚੱਲਦੀ ਹੈ ਉਹ ਖਿਡਾਰੀਆਂ ਦੇ ਵੇਟ ਕਰਨ ਬੇਬਾ ਸਿੰਘ ਜੀ ਨੂੰ ਬੇਨਤੀ ਆ ਮੇਰੇ ਵੀਰ ਕੰਡੇ ਕੋਲ ਪਹੁੰਚੋ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਹਰਮਨ ਨੌਜਵਾਨ ਕਬੱਡੀ ਪਾਉਂਦਾ ਹੈ ਰੱਖਿਆ ਪਾਉਣ ਤੇ ਹੱਥ ਭਰੀ ਹੋਈ ਦੇਖਦੇ ਹੈ ਨਹੀਂ ਰਿਸਾ ਵਾਹ ਕਮਾਲ ਕੀਤੀ ਹੋਈ ਹੈ ਮਾਰੇ ਹਰ ਤਾੜੀਆਂ ਨੌਜਵਾਨ ਦੇ ਲਈ ਆ ਦੇਖਦੇ ਹੈ ਵਾਹ ਨੌਜਵਾਨ ਖੇਡ ਮੈਦਾਨ ਵਿੱਚ ਤਗੜਾ ਪ੍ਰਦਰਸ਼ਨ ਤਗੜੇ ਕਬੱਡੀ ਤਗੜੇ ਜਾਣ ਦੀ ਗੱਲ ਹੁੰਦੀ ਹੈ ਇਧਰਲੇ ਪਾਸੇ ਖੇਡ ਮੈਦਾਨ ਵਿੱਚ ਨਿੱਕਾ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਪਾਈ ਹੋਈ ਕਬੱਡੀ ਖੇਡ ਮੈਦਾਨ ਵਿੱਚ ਕਿ ਜਿਵੇਂ ਸਿੱਧੀ ਦੇ ਵਿੱਚੋਂ ਪੈਦਾ ਹੋਣ ਮੋਤੀ ਇਵੇਂ ਚੱਲਦੀਆਂ ਗੱਲਾਂ ਜਿੱਥੇ ਲੜਦੀਆਂ ਨੇ ਜਦੋਂ ਜਾਬਰ ਕੋਈ ਜਨਤਾ ਤੇ ਜ਼ੁਲਮ ਕਰਦਾ ਉਦੋਂ ਵੀਰਾਂ ਦੀਆਂ ਤੇਗਾਂ ਬਣਦੀਆਂ ਨੇ ਇੱਕ ਇੱਕ ਲਾਂ ਤੇ ਲੱਖਾਂ ਦਾ ਹਾਰ ਬਣਦਾ ਤੇ ਕੋਮਾਂ ਨਾਲ ਕੁਰਬਾਨੀਆਂ ਦੇ ਬਣਦੀਆਂ ਨੇ ਬੱਚੇ ਸ਼ੇਰ ਦੀ ਦੇ ਦੋਸਤੋ ਕਈ ਹੁੰਦੇ ਪਰ ਸ਼ੇਰੀਆਂ ਇੱਕ ਹੀ ਬੱਬਰ ਸ਼ੇਰ ਜਾਂਦੀਆਂ ਨੇ ਸ਼ੇਰੀਆਂ ਇੱਕ ਹੀ ਬੱਬਰ ਸ਼ੇਰ ਜਾਂਦੀਆਂ ਨੇ ਅੱਜ ਬੱਬਰ ਸ਼ੇਰਾਂ ਵਰਗੀ ਕੌਮ ਖੇਡ ਮੈਦਾਨ ਵਿੱਚ ਆਪਾਂ ਤੱਕਦੇ ਹਾਂ ਕਲੀ ਵਾਲੇ ਵੀਰ ਧਿਆਨ ਨਾਲ ਰਹਿਣਾ ਥੋੜਾ ਜਿਹਾ ਚੁਸਤ ਚਲਾਕੀ ਨਾਲ ਰਹਿਣਾ ਹੈ ਉਧਰਲੇ ਪਾਸੇ ਪਈ ਹੋਈ ਕਬੱਡੀ ਪਿਆਰ ਦੇਖਦੇ ਉਧਰਲੇ ਪਾਸੇ ਨੌਜਵਾਨ ਸਾਹਮਣੇ ਅਗਲੀਆ ਜਲਾਲ ਵਾਲਾ ਡੱਕਣ ਦੀ ਗੱਲ ਕਰਦਾ ਖੇਡ ਮੈਦਾਨ ਵਿੱਚ ਪੁਆਇੰਟ ਜਿਹੜਾ ਅਗਲੀਆ ਜਲਾਲ ਦੀ ਟੀਮ ਦੇ ਖੱਤ ਵੀ ਜੁੜ ਗਿਆ ਹੈ ਚੱਲ ਵੀ ਨਿੱਕਿਆ ਨੌਜਵਾਨ ਆਪਾਂ ਕਬੱਡੀ ਤੈਨੂੰ ਚਾਰ ਜਾਫੀ ਪਏ ਉਡੀਕਦੇ ਨੇ ਕਿ ਖੇਡ ਦੇ ਮੈਦਾਨ ਵਿੱਚ ਖਿੱਚਦੀ ਲਕੀਰ ਅੱਜ ਪਤਾ ਲੱਗੂ ਕਿਹਦਾ ਤਕੜਾ ਸਰੀਰ ਖੇਡੂ ਸੱਭੇ ਵਾਂਗੂ ਪਾ ਦਿਓ ਕਬੱਡੀਆਂ ਕਿ ਜਿੱਤ ਨਹੀਂ ਦੇਣਾ ਕੋਈ ਹੋਰ ਮਿੱਤਰੇ ਆਓ ਸਾਹਮਣੇ ਪਿਆ ਕੱਪ ਕਿਹਨੇ ਚੁੰਮਣਾ ਲਾ ਕੇ ਦੌਲਿਆ ਪੱਟਾਂ ਦਾ ਕਹਿੰਦੇ ਜ਼ੋਰ ਮਿੱਤਰੇ ਆਓ ਸਾਹਮਣੇ ਪਿਆ ਕੱਪ ਕਿਹਨੇ ਚੁੰਮਣਾ ਲਾ ਕੇ ਦੌਲਿਆ ਪੱਟਾਂ ਦਾ ਕਹਿੰਦੇ ਜ਼ੋਰ ਮਿੱਤਰੇ ਅੱਜ ਦੇਖਦੇ ਹਾਂ ਵੀ ਜ਼ੋਰ ਤੇ ਸੰਘਰਸ਼ ਜਾਰੀ ਹੈ ਜ਼ੋਰ ਤੇ ਸੰਘਰਸ਼ ਜਾਰੀ ਹੈ ਕਿਹਦੀ ਕਿਸਮਤ ਦੇ ਵਿੱਚ ਇਕਬਾਲ ਸਿੰਘ ਜੀ ਡਿਜੀਟਲ ਸਟੂਡੀਓ ਵਾਲਿਓ ਜਿੱਤ ਨਸੀਬ ਹੁੰਦੀ ਹੈ ਕਿ ਜਿੱਤਣ ਜਿੱਤਣ ਕਰਦਾ ਕਦੇ ਹਾਰ ਵੀ ਮੰਨ ਸ੍ਰੀ ਦਾ ਜਿੱਤਣ ਦਾ ਮੁੱਲ ਕੌਂਦੀ ਪੈਂਦਾ ਹਾਰਨ ਦਾ ਮੁੱਲ ਹੀਰਾ ਜਿੱਤਣ ਦਾ ਮੁੱਲ ਕੌਂਦੀ ਪੈਂਦਾ ਹਾਰਨ ਦਾ ਮੁੱਲ ਹੀਰਾ ਚੱਲ ਵੀ ਨੌਜਵਾਨ ਪਹਿਲੀ ਕਬੱਡੀ ਪਵਨ ਸਿੰਘ ਲਾਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਗਿਆ ਪਾਈ ਹੋਈ ਕਬੱਡੀ ਖੇਡ ਦੇ ਮੈਦਾਨ ਵਿੱਚ ਕਿ ਵਿੱਚ ਡਾਇਰੇ ਚੱਲਾਂ ਦੇ ਬੱਬਰ ਸ਼ੇਰ ਨਾ ਰਹਿੰਦੇ ਵਿੱਚੇ ਮਾਫੀ ਬੇਨਤੀ ਹੈ ਪੁਰਸ਼ਾਂ ਨਾਲ ਕੌਣ ਥੱਲੇ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁਜੇ ਕੌਣ ਥੱਲੇ ਤੂਫਾਨਾਂ ਨੂੰ ਸਾਗਰ ਵਿੱਚ ਨਾ ਪੈਂਦੇ ਗੁਜੇ ਮੈਚ ਸਮਾਪਤ ਇਸ ਮੈਚ ਵਿੱਚੋਂ ਅਕਲੀਆ ਜਲਾਲ ਅਕਲੀਆ ਜਲਾਲ ਜਿੱਤ ਗਿਆ ਜੀ ਸੈਂਟਰੀ ਸਾਹਿਬ ਨੋਟ ਕਰਿਓ ਅਕਲੀਆ ਜਲਾਲ ਦੀ ਟੀਮ ਜਿੱਤ ਗਈ ਆ ਜੀ ਅਕਲੀਆ ਜਲਾਲ ਜਿੱਤ ਗਏ ਜੀ ਅਗਲਾ ਮੈਚ ਹਾਂਜੀ ਇਸ ਤੋਂ ਅਗਲਾ ਮੈਚ ਜਿਹੜਾ ਆਪਾਂ ਕਰਾਵਾਂਗੇ ਇਰਸਾ ਕਲੱਬ ਤੇ ਸਰਾਵਾਂ ਉਸ ਤੋਂ ਅਗਲਾ ਪੱਤੋ ਹੀਰਾ ਸਿੰਘ ਮਾੜੀ ਮੁਸਤਫਾ ਜੈਦ ਅਲੀ ਕੇ ਸਮਾਧ ਭਾਈ ਹਰੀ ਕੇ ਕਲਾਂ ਅੱਜ ਮਾਲਵੇ ਦੀ ਪਾਵਨ ਤੇ ਪਵਿੱਤਰ ਧਰਤੀ ਬਾਬੇ ਫਰੀਦ ਦੀ ਧਰਤੀ ਮੇਰੇ ਵੀਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਹੈ ਦੁਨੀਆ ਭਰ ਦੇ ਮਹਾਨ ਖਿਡਾਰੀਆਂ ਦਾ ਪਿੰਡ ਸਰਾਵਾਂ ਦੀ ਧਰਤੀ ਤੇ ਬਾਬਾ ਜੈ ਸ਼੍ਰੀ ਰਾਮ ਜੀ ਸਪੋਰਟਸ ਐਂਡ ਵੈਲਫੇਅਰ ਕਲੱਬ ਦੇ ਬਲੀਓ ਕਰਵਾਇਆ ਜਾ ਰਹੇ ਸਾਲਾਨਾ ਖੇਡ ਕਬੱਡੀ ਕੱਪ ਆਪਾਂ ਪੱਟਣ ਜਾ ਰਹੇ ਹਾਂ ਬਹੁਤ ਵੱਡਾ ਪੁਰਾਣਾ ਸਾਡੇ ਵਾਧੀ ਸਤਿਕਾਰ ਦੇ ਯੋਗ ਸਰਦਾਰ ਗੁਰਤੇਜ ਸਿੰਘ ਜੀ ਪੱਪਾ ਸੰਧੂ ਮਟਰ ਸਿੰਘ ਜੀ ਜਸੜੇ ਮਾਸਟਰ ਬਲਵੀਰ ਸਿੰਘ ਉਹਨਾਂ ਦਾ ਜਿਹਨਾਂ ਨੂੰ ਬਹੁਤ ਵੱਡੀ ਖੇਤਰਾਂ ਦੇ ਨਾਲ ਇੱਕ ਉਮ ਲੀਕਿਆ ਗਿਆ ਖੇਡ ਦੇ ਮੈਦਾਨ ਵਿੱਚ
ਦੋਨੋਂ ਪਾਸੋਂ ਟੀਮਾਂ ਜਿਹੜੀਆਂ ਫਲਾਣਾ ਪਿੰਡ ਦੀਆਂ ਖੇਡ ਰਹੀਆਂ ਨੇ ਕਿ ਬਿਨਾਂ ਮੁਰਸ਼ਦਾ ਰਹਿਣਾ ਹੱਥ ਹੁੰਦੇ ਕਿ ਦੁੱਧਾ ਵਾਜ ਨਾ ਰਹੀ ਦੀ ਖੀਰ ਸਾਈ ਸਿਦਕ ਧਾਰਕੇ ਨਾਲ ਯਕੀਨ ਆਇਆ ਅਸੀਂ ਚੀਲੜੀ ਤੇ ਤੁਸੀਂ ਉਹ ਪੀਰ ਸਾਈ ਫਕਰ ਪਕੜ ਕੇ ਲਾਂਦਾ ਪੁੱਤ ਬੰਨੇ ਬੇੜਾ ਡੁੱਬਦਾ ਡੁੱਬਦੇ ਨੀਰ ਸਾਈ ਫਕਰ ਕੁੱਲ ਜਹਾਨ ਫਰਾਏ ਤਦ ਫਕਰ ਦੀ ਪੀਰਾ ਮੀਰ ਸਾਈ ਬਾਦਸ਼ਾਹ ਸੱਚਾ ਰੱਬ ਆਲਮਾਂ ਦਾ ਤੇ ਫਕਰ ਉਸ ਦੇ ਖੈਣ ਵਜ਼ੀਰ ਸਾਈ ਬਿਨਾਂ ਮੁਰਸ਼ਦਾ ਰਾਣਾ ਹੱਥ ਆਉਂਦੇ ਤੇ ਦੁੱਧਾ ਵਾਜ ਨਾ ਰਹੀ ਦੀ ਖੀਰ ਸਾਈ ਸਿਦਕ ਧਾਰਕੇ ਨਾਲ ਯਕੀਨ ਆਇਆ ਅਸੀਂ ਚੀਲੜੀ ਤੁਸੀਂ ਉਹ ਪੀਰ ਸਾਈ ਲਾਜਰਲੇ ਪਾਸੇ ਕਬੱਡੀ ਖੇਡਦੇ ਮੈਦਾਨ ਵਿੱਚ ਨੌਜਵਾਨ ਗੱਭਰੂ ਸਰਾਵਾਂ ਪਿੰਡ ਵਾਲੇ ਦੀ ਪੈਂਦੀ ਹੈ ਕਿ ਕਮੀਆਂ ਨੇ ਮੇਰੇ ਵਿੱਚ ਅੱਜ ਵੀ ਬਥੇਰੀਆਂ ਤੇ ਮੇਰੀ ਹਰ ਫੁੱਲ ਬਖਸ਼ਾਉਣ ਵਾਲਾ ਪੋਲ ਹੈ ਤੇਰੀ ਜਾਨ ਮੇਰੇ ਨਾਲ ਬੋਲੀ ਜਾਂਦਾ ਬੋਲ ਸਿਰਫ ਕਿਉਂਕਿ ਹਰ ਬੋਲ ਅੱਲਾ ਮੇਰੀ ਢੁਗਲਾਉਣ ਵਾਲਾ ਤੂੰ ਹੈ ਨਾਲ ਹੀ ਇੱਧਰ ਮੇਰਾ ਵੀਰ ਧੋਨੀ ਗੱਗੂ ਵਿਰਾਟ ਤੇ ਪਿੰਡੂ ਉਹਨਾਂ ਨੇ ਬੰਨੀਓ ਬੋਲੇ ਦੇ ਲਈ ਕਿਸਾਨ ਰੁਪਏ ਦਾ ਵੱਡਾ ਮਾਣ ਪਿਆਰ ਪੁੱਜ ਗਿਆ ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਨਾਲ ਹੀ ਸਾਡੇ ਗੀਤਕਾਰ ਖੁਸ਼ਵਿੰਦਰ ਸਿੰਘ ਜੀ ਬੂਟਾ ਸਿੰਘ ਜੀ ਮੈਂਬਰ ਤਾਰਾ ਸਿੰਘ ਜੀ ਗਿੱਲੇ ਮਨਜਿੰਦਰ ਸਿੰਘ ਜੀ ਸਰਾਂ ਲਵਲੀ ਸਰਾਂ ਤੇ ਨਾਲ ਹੀ ਮੇਰਾ ਵੀਰ ਇਕਬਾਲ ਲੰਘੀਆਂ ਤਾਰ ਦੇ ਨਾਲ ਕਹਿੰਦੇ ਨਿੱਜੀ ਰਿਸ਼ਤੇਦਾਰੀਆਂ ਸੁਵੀਰ ਦੀਆਂ ਨਾਲ ਹੀ ਇਕਬਾਲ ਜੀ ਦਾ ਸਟੂਡੀਓ ਵਾਲਾ ਸਿੱਧੂ ਬੇਲਾ ਸਿੰਘ ਜੀ ਲੱਖਾ ਪੱਤੀ ਵਾਲੇ ਸ਼ਿਕੰਦਰ ਨੰਬਰਦਾਰ ਅਨਮੋਲ ਵਿਰਾਟ ਗੁਰਜੰਟ ਖਾਲਸਾ ਸੇਵਾਦਾਰ ਗੁਰਦੀਪ ਸਿੰਘ ਇਹਨਾਂ ਵੀਰਾਂ ਦਾ ਵੀ ਬਹੁਤ ਵੱਡਾ ਧੰਨਵਾਦ ਨਾਲ ਹੀ ਮੇਰੇ ਵੀਰ ਧੋਨੀ ਹੁਣਾਂ ਦੇ ਵਧੀਆ ਇੱਕ ਸਾਰ ਭਾਲਾ ਪ੍ਰੀਤਲੀ ਲਈ ਪੁੱਜੇ ਹੈ ਲਓ ਇੱਧਰ ਕਬੱਡੀ ਨੌਜਵਾਨ ਗੱਭਰੂ ਸਰਾਵਾਂ ਪਿੰਡ ਵਾਲੇ ਦੀ ਧਈ ਹੈ ਕਿ ਸਤਿਗੁਰੂ ਸਿਰਜਣ ਹਾਰ ਸਵਾਮੀ ਤੂੰ ਮੇਰਾ ਦਾ ਸਾਈ ਧੜਕ ਧੜਕ ਕੇ ਠੇਡੇ ਖਾਵੇ ਦੇਕੇ ਹੱਥ ਬਚਾਈ ਸਭਨਾ ਦੀ ਪੱਤ ਰੱਖਣ ਵਾਲਿਆ ਹੁਣ ਢੱਕ ਲਈ ਮੇਰੇ ਕਾਜ ਦਾਤਾ ਕਰ ਕਿਰਪਾ ਹੁਣ ਰੱਖੀ ਦਾਸ ਦੀ ਲਾਜ ਦਾਤਾ ਕਰ ਕਿਰਪਾ ਹੁਣ ਰੱਖੀ ਦਾਸ ਦੀ ਲਾਜ ਲੋ ਮਮਨਾ ਸੁਰਾਵਾਂ ਵਾਲਾ ਬਹੁਤ ਤਕੜਾ ਪਲੇਅਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜ ਚੁੱਕਿਆ ਹੈ ਅਗਲੀ ਕਬੱਡੀ ਫਿਰ ਖੇਡਦੇ ਮੈਦਾਨ ਵਿੱਚ ਨੌਜਵਾਨ ਗੱਭਰੂ ਸੁਰਾਵਾਂ ਵਾਲੇ ਦੀ ਉਧਰਲੇ ਪਾਸੇ ਕੀਤੀ ਹੋਈ ਟਰਾਈ ਲੋ ਫੜਿਆ ਹੋਇਆ ਗੋਡੇ ਖੇਡਦੇ ਮੈਦਾਨ ਵਿੱਚ ਇੱਕ ਵਾਰ ਤੋਂ ਫਿਰ ਆਪਾਂ ਧੰਨਵਾਦ ਕਰਦੇ ਹਾਂ ਬਾਬਾ ਜੈ ਸ਼੍ਰੀ ਰਾਮ ਜੀ ਸਪੋਰਟਸ ਫੁੱਟਬਾਲ ਫਿਰ ਕਲੱਬ ਦੇ ਸਾਰੇ ਹੀ ਅਹੁਦੇਦਾਰ ਵੀਰਾਂ ਦਾ ਗੁਰਤੇਜ ਸਿੰਘ ਜੀ ਪੱਪਾ ਸਿੱਧੂ ਹੋਣਾ ਦਾ ਜਿਹਨਾਂ ਦੀ ਵੱਧ ਵੱਡੀ ਦੇਣ ਹਰ ਵਰੇ ਰਹਿੰਦੀ ਹੈ ਲਾਦਰ ਪੋਏ ਹਿੱਸੇ ਦੇ ਵਿੱਚ ਤੇ ਕਬੱਡੀ ਖੇਡ ਦੇ ਮੈਦਾਨ ਵਿੱਚ ਅਮਰ ਸਰਾਵਾਂ ਵਾਲੇ ਦੀ ਨਾਲੀ ਪੱਤੋਂ ਹੀਰਾ ਸਿੰਘ ਤੇ ਮਾੜੀ ਮੁਸਤਵਾ ਅਗਲੇ ਮੈਚ ਲਈਆਂ ਦੋਨੋਂ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਲਾਗੇ ਪਹੁੰਚਾ ਨੇ ਪੱਤੋਂ ਹੀਰਾ ਸਿੰਘ ਵਰਸ਼ ਜੇ ਮਾੜੀ ਮੁਸਤਵਾ ਜਿਉਂ ਦੇ ਤੇ ਬਾਬਾ ਚਿੱਟਾ ਲੋਕ ਕਲੱਬ ਆਲੀ ਕਰੀਏ ਟੀਮਾਂ ਉਧਰ ਇੱਕ ਸਾਰ ਪਿਆ ਹੋਰ ਅਮਰੇ ਦੇ ਲਈ ਧੋਨੀ ਦੇ ਬੰਦ ਕੇ ਪੁੱਛਿਆ ਲੈ ਉਧਰ ਕਬੱਡੀ ਫਿਰ ਨਾ ਜੋਲ ਗੱਭਰੂ ਸਰਾਵਾਂ ਵਾਲੇ ਦੀ ਉਧਰ ਗਿੱਟੇ ਕੈਚ ਪਰ ਪੋਏ ਧਾਰੀ ਦੇ ਹਿੱਸੇ ਦੇ ਵਿੱਚ ਲਾਗਲੀ ਕਬੱਡੀ ਮੈਦਾਨ ਦੇ ਵਿੱਚ ਚੰਦ ਸੰਧੂ ਦਾ ਪੁੱਤ ਜੱਸਾ ਸਰਾਵਾਂ ਵਾਲਾ ਵਾਜੇ ਦਾ ਵੀਰ ਕਬੱਡੀ ਪਾ ਰਹੇ ਹੈ ਉਧਰਲੇ ਪਾਸੇ ਤਿੰਨ ਜਾਸੀ ਮੇਜ਼ਬਾਨ ਪਿੰਡ ਦੀਆਂ ਦੋਨੋਂ ਟੀਮਾਂ ਦਾ ਜਿਹੜਾ ਬਹੁਤ ਤਕੜਾ ਮੈਚ ਖੇਡਿਆ ਜਾ ਰਿਹਾ ਹੈ ਉਧਰ ਭੈਣੀ ਵਾਲਾ ਫੌਜੀ ਆਪਣੀ ਖੇਡੀ ਹੋਈ ਕਬੱਡੀ ਦੇ ਜਸਲ ਮਾਰ ਕੇ ਦੱਸਦਾ ਹੈ ਕਿ ਪੁਆਇੰਟ ਜਿਹੜਾ ਧਾਰੀ ਦੇ ਹਿੱਸੇ ਦੇ ਵਿੱਚ ਅੰਕ ਜੱਸੇ ਦਾ ਲੌਗਲੀ ਕਬੱਡੀ ਫਿਰ ਨਾ ਜਾਣ ਕੇ ਗੁਰੂ ਸਰਾਵਾਂ ਵਾਲੀ ਦੀ ਪੱਤੋਂ ਹੀਰਾ ਸਿੰਘ ਤੇ ਮਾੜੀ ਮੁਸਤਵਾ ਅਗਲੇ ਮੈਚ ਲਈ ਦੋਨੋਂ ਟੀਮਾਂ ਗਰਾਊਂਡ ਤੇ ਲਾ ਕੇ ਪਹੁੰਚਾ ਦੇ ਪੱਤੋਂ ਹੀਰਾ ਸਿੰਘ ਵਰਸ ਜੇ ਮਾੜੀ ਮੁਸਤਵਾ ਯਾਦ ਤੇ ਬਾਬਾ ਚਿੱਟਾ ਲਾਲ ਕਲੱਬ ਆਲੀ ਕੇ ਲਓ ਇੱਧਰ ਕਬੱਡੀ ਮੈਦਾਨ ਦੇ ਵਿੱਚ ਮਮਨੇ ਸਰਾਵਾਂ ਵਾਲੀ ਦੀ ਉੱਧਰ ਕਬੱਡੀ ਦਾ ਮਹਾਨ ਪ੍ਰਮੋਟਰ ਯਾਰਾਂ ਦਾ ਯਾਰ ਅਵਤਾਰ ਬਰਾਂਡ ਲੰਘੇ ਆਣਾ ਉਸ ਵੀਰ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਹਾਂ ਚੰਗ ਦੇ ਵਿੱਚ ਵੈਸੇ ਪੂਰੀ ਮੈਨੇਜਮੈਂਟ ਨੂੰ ਲੱਖ ਲੱਖ ਮੁਬਾਰਕਬਾਦ ਭੇਜ ਰਹੇ ਨੇ ਇਸੇ ਮੈਚ ਦੀ ਜਿਹੜੀ ਸਮਾਪਤੀ ਹੈ
ਸਾਈ ਮੇਰ ਸਾਹ ਕਲੱਬ ਸਰਾਵਾਂ ਦੀ ਟੀਮ ਜਿਹੜੀ ਇਸ ਮੈਚ ਦੀ ਜੇਤੂ ਟੀਮ ਰਹੀ ਹੈ। ਐਂਟਰੀ ਕਾਊਂਟਰ ਵਾਲੇ ਵੀਰ ਨੋਟ ਕਰ ਲਓ, ਨਾਲ ਹੀ ਪਲੇਅਰ ਆਪਣੇ ਪੈਸੇ ਲੈ ਜਾਣ ਵੀਰੇ। ਸਾਈ ਮੇਰ ਸਾਹ ਕਲੱਬ ਇਸ ਮੈਚ ਦੀ ਜਿਹੜੀ ਜੇਤੂ ਹੈ ਜਾਣ ਤੇ ਬਾਬਾ ਚਿੱਟਾ ਨਾਲ ਕਰ ਰਹਾ ਹੈ ਦੋਵੇਂ ਟੀਮਾਂ। ਸਰਾਵਾਂ ਏ ਅਗਲੇ ਮੈਚ ਰਹੀਆਂ ਦੋਨੋਂ ਟੀਮਾਂ ਯਾਦ ਵਰਸੇ ਬਾਬਾ ਚਿੱਟਾ ਨਾਲ ਕਲਾਬਾ ਲਈ ਕੇ ਇਹ ਟੀਮਾਂ ਪ੍ਰਵਾਨ ਬਿਨਾਂ ਕਿਸੇ ਦੇਰੀ ਗਰਾਊਂਡ ਦੇ ਵਿੱਚ ਆ ਜਾਣ। ਯਾਦ ਵਰਸੇ ਬਾਬਾ ਚਿੱਟਾ ਨਾਲ ਕਲਾਬਾ ਲਈ ਕੇ ਰਹੀਆਂ ਟੀਮਾਂ ਸਮਾਨ ਭਾਈ ਤੇ ਹਰੀ ਕੇ ਕਲਾ, ਗਿੱਦੜ ਤੇ ਭੱਚੋ ਕਲਾ, ਨਾਲ ਹੀ ਪੱਪੂ ਹੀਰਾ ਸਿੰਘ ਤੇ ਮਾੜੀ, ਇਹ ਟੀਮਾਂ ਵੀ ਆਪਣੀ ਤਿਆਰੀ ਫੜ ਲਓ। ਨਾਲ ਹੀ ਮਨਸੂਰ ਵਾਰ ਦਾ ਬੂਟਾ ਤੇ ਸਮਾਨ ਵਾਲਾ ਕੇਬਲੋ ਵੀ ਮੇਰੇ ਵੀਰ ਗ੍ਰਹਿ ਲੈ ਵਿੱਚ ਆ ਜਾਵੇ। 52 ਕਿਲੋ ਦੂਜੇ ਰਾਊਂਡ ਦੀਆਂ ਅਸੀਂ ਟਾਈਆਂ ਕੱਢਣ ਲੱਗੇ ਹਾਂ। ਸੋ ਬੇਨਤੀ ਹੈ ਸਾਡੇ ਕੋਲ ਸਾਰੀਆਂ ਟੀਮਾਂ ਦਾ ਇੱਕ ਇੱਕ ਪਲੇਅਰ ਪਹੁੰਚਦਾ ਹੋ ਜਾਏ। 52 ਕਿਲੋ ਸੈਕਿੰਡ ਰਾਊਂਡ ਦੀਆਂ ਟਾਈਆਂ ਕੱਢੀਆਂ ਜਾ ਰਹੀਆਂ। ਯਾਦ ਵਾਰ ਸੁਝਾ ਲਈ ਕੇ ਦੋਨੋਂ ਟੀਮਾਂ ਪ੍ਰਵਾਨ ਕੱਟਣ ਲੱਗੇ, ਜਲਦੀ ਦੇ ਨਾਲ ਟੀਮਾਂ ਗਰਾਊਂਡ ਦੇ ਵਿੱਚ ਆ ਜਾਂਦੇ। ਯਾਦ ਵਾਰ ਸੁਝੇ ਆਲੀ ਕੇ ਨਾਲ ਹੀ ਸਮਾਲ ਭਾਈ ਤੇ ਹਰੀ ਕੇ ਕਲਾ, ਇਹ ਟੀਮਾਂ ਵੀ ਗਰਾਊਂਡ ਦੇ ਵਿੱਚ ਆਉਣ। ਸਮਾਲ ਭਾਈ ਵਰਸੇ ਹਰੀ ਕੇ ਕਲਾ ਪੁੱਛੋ ਕਲਾ ਤੇ ਗਿੱਦੜ, ਇਹ ਵੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਪੁੱਛੋ ਕਲਾ ਵਰਸੇ ਗਿੱਦੜ ਆਲੀ ਕੇ ਤੇ ਜਾਣ ਦੋਵੇਂ ਟੀਮਾਂ ਇੱਕ ਮਿੰਟ ਦੀ ਕਾਲਜ ਦੇ ਟੀਮਾਂ ਨੂੰ ਗਰਾਊਂਡ ਦੇ ਵਿੱਚ ਆ ਜਾਣ। ਜਾਣ ਵਰਸੇ ਆਲੀ ਕੇ ਯਾਦ ਵਰਸ ਜਾਲੀ ਕੇ ਸਮਾਨ ਭਾਈ ਤੇ ਹਰੀ ਕੇ ਕਲਾ, ਇਹ ਦੋਨੇ ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਵੇ। ਸਮਾਨ ਭਾਈ ਵਰਸ ਹਰੀ ਕੇ ਕਲਾ ਬਾਬਾ ਜੈ ਸ਼੍ਰੀ ਰਾਮ ਸਪੋਰਟਸ ਐਂਡ ਵੈਲਫੇਅਰ ਕਲੱਬ ਸਰਾਵਾਂ ਸਮੁੱਚੀ ਮੈਨੇਜਮੈਂਟ ਦਾ ਸਰਦਾਰ ਗੁਰਤੇਜ ਸਿੰਘ ਜੀ, ਪੱਪਾ ਸਿੰਧੂ, ਮੱਖਣ ਸਿੰਘ ਜੀ ਜਸੜ, ਮਾਸਟਰ ਦਲਵੀਰ ਸਿੰਘ ਜੀ, ਖੁਸ਼ਵਿੰਦਰ ਸਿੰਘ ਜੀ ਗੀਤਕਾਰ, ਬੂਟਾ ਸਿੰਘ ਜੀ ਮੈਂਬਰ, ਤਾਰਾ ਸਿੰਘ ਜੀ ਗਿੱਲ, ਮਨਜਿੰਦਰ ਸਿੰਘ ਜੀ ਸਰਾਂ, ਲਵਲੀ ਸਰਾਂ, ਅਕਬਾਲ ਸਟੂਡੀਓ, ਗਿੰਨੀ ਸਿੱਧੂ, ਦੇਲਾ ਸਿੰਘ ਜੀ ਲੱਖਾ ਕਬੱਡੀ ਖਿਡਾਰੀ ਦੇ ਪਿਤਾ ਜੀ, ਨਾਲ ਹੀ ਸ਼ਕੰਦਰ ਨੰਬਰਦਾਰ ਜੀ, ਅਨਮੋਲ ਵਿਰਾਟ ਜੀ, ਗੁਰਜੰਤ ਖਾਲਸਾ ਜੀ, ਇਹਨਾਂ ਵੀਰਾਂ ਦਾ ਵੀ ਧੰਨਵਾਦ। ਨਾਲ ਹੀ ਮੇਰਾ ਵੀਰ ਇਕਬਾਲ ਲੰਘੇ ਤਾਰ ਦਾ ਨਿੱਜੀ ਰਿਸ਼ਤੇਦਾਰ, ਜਾਣ ਦੀ ਟੀਮ ਪੁੱਛ ਗਈ ਹਰੀ ਕੇ ਕਲਾ ਗਰਾਊਂਡ ਦੇ ਵਿੱਚ ਆਵੇ। ਹਰੀ ਕੇ ਕਲਾ ਸਮਾਨ ਭਾਈ ਆਲੀ ਕੇ ਦੀ ਟੀਮ ਜਿਹੜੀ ਪ੍ਰਵਾਨ ਗਰਾਊਂਡ ਦੇ ਵਿੱਚ ਆਵੇ ਵੀ ਆਲੀ ਕੇ ਹਰੀ ਕੇ ਕਲਾ ਤੇ ਸਮਾਨ ਦੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਵੇ। ਗਿੱਦੜ ਵਰਸ਼ ਵਿੱਚ ਪੁੱਛੋ ਕਲਾ, ਜਿਹੜੀ ਟੀਮ ਚੱਲਦੇ ਮੈਚ ਦੇ ਵਿੱਚ ਗਰਾਊਂਡ ਦੇ ਵਿੱਚ ਨਾ ਆਈ ਉਹ ਟੀਮ ਜਿਹੜੀ ਪੂਰੀ ਸਕ੍ਰੈਚ ਕੀਤੀ ਜਾਵੇਗੀ। ਇਹ ਟੀਮਾਂ ਦੇ ਪਲੇਅਰ ਵੀ ਨੋਟ ਕਰ ਲਓ। ਆਲੀ ਕੇ ਦੀ ਟੀਮ ਪ੍ਰਵਾਨ ਗਰਾਊਂਡ ਦੇ ਵਿੱਚ ਆਵੇ ਬਾਬਾ ਚਿੱਟਾ ਨਾਲ ਕਲੱਬ ਆਲੀ ਕੇ ਸਮਾਨ ਭਾਈ ਤੇ ਹਰੀ ਕੇ ਕਲਾ, ਇਹ ਵੀ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਵੇ। ਸਮਾਨ ਭਾਈ ਵਰਸ ਹਰੀ ਕੇ ਕਲਾ ਆਲੀ ਕੇ ਦੀ ਟੀਮ ਪ੍ਰਵਾਨ ਕੱਟਣ ਲੱਗੇ ਬਾਬਾ ਚਿੱਟਾ ਨਾਲ ਕਲੱਬ ਆਲੀ ਕੇ ਸਮਾਨ ਭਾਈ ਵਰਸ ਹਰੀ ਕੇ ਕਲਾ, ਇਹ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਵੇ। ਸਮਾਨ ਭਾਈ ਵਰਸ ਹਰੀ ਕੇ ਕਲਾ, ਗਿੱਦੜ ਵਰਸ ਚ ਪੁੱਛੋ ਕਲਾ, ਬਾਬਾ ਚਿੱਟਾ ਨਾਲ ਕਲੱਬ ਆਲੀ ਕੇ ਦੀ ਟੀਮ ਪ੍ਰਵਾਨ ਕੱਟਣ ਲੱਗੇ। ਅਗਲੇ ਮੈਚ ਦੀਆਂ ਟੀਮਾਂ ਸਮਾਲ ਭਾਈ ਤੇ ਹਰੀ ਕੇ ਕਲਾ
ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਾ ਸਮਾਰ ਭਾਈ ਤੇ ਹਰੀ ਕੇ ਕਲਾ ਮੇਰੀ ਬੇਨਤੀ ਸਮਾਤ ਭਾਈ ਦਰਸ਼ਕ ਹਰੀ ਕੇ ਕਲਾ ਦੀ ਟੀਮ ਨੂੰ ਆ ਕਿਉਂ ਨਹੀਂ ਆ ਰਹੀਆਂ ਟੀਮਾਂ ਕੀ ਕਾਰਨ ਦਾ ਸੁਕਿਰਪਾ ਕਰਕੇ ਇੱਕ ਮਿੰਟ ਦਾ ਜਿਹੜਾ ਸਮਾਂ ਹਰੀ ਕੇ ਕਲਾ ਤੋਂ ਸਮਾਤ ਭਾਈ ਦੀ ਟੀਮ ਨੂੰ ਦਿੱਤਾ ਜਾ ਰਿਹਾ ਕਾਫੀ ਸਮੇਂ ਤੋਂ ਗਰਾਊਂਡ ਜਿਹੜਾ ਵਿਹਲਾ ਪਿਆ ਬਹੁਤ ਹੀ ਮਾੜੀ ਗੱਲ ਆ ਟੀਮਾਂ ਵਾਸਤੇ ਕਾਫੀ ਸਮੇਂ ਤੋਂ ਤੁਹਾਡੀ ਵੇਟ ਜਿਹੜੀ ਕਾਫੀ ਸਮੇਂ ਤੋਂ ਇੰਤਜ਼ਾਰ ਕਰ ਰਹੇ ਟੀਮਾਂ ਦਾ ਹਰੀ ਕੇ ਕਲਾ ਤੇ ਸਮਾਤ ਭਾਈ ਦੀ ਟੀਮ ਨੂੰ ਇੱਕ ਮਿੰਟ ਦਾ ਸਮਾਂ ਜੇਕਰ ਨਹੀਂ ਆਉਂਦੀ ਦੋਨੋਂ ਟੀਮਾਂ ਸਕਰੈਚ ਹੈ ਜੀ ਮੇਰੀ ਬੇਨਤੀ ਸਾਡੇ ਪ੍ਰਬੰਧਕਾਂ ਨੂੰ ਕਬੱਡੀ ਦੇ ਜਿਹੜੇ 52 ਕਿਲੋ ਦੇ ਮੈਚ ਆ ਸੈਕਿੰਡ ਰਾਊਂਡ ਦੀ ਜਿਹੜੀ ਪਲੀਜ਼ ਵਧਾਈਆਂ ਕਰ ਦਿੱਤੀਆਂ ਜਾਣ ਤੇ ਮੈਚਾਂ ਦੀ ਲਿਸਟ ਜਿਹੜੀ ਗਰਾਊਂਡ ਦੇ ਵਿੱਚ ਭੇਜ ਦਿੱਤੀ ਜਾਵੇਗੀ ਠੀਕ ਹੈ ਜੀ ਅੱਧੇ ਮਿੰਟ ਦਾ ਜਿਹੜਾ ਸਮਾਂ ਜੀ ਜਿਆਦ ਦੀ ਟੀਮ ਆ ਗਈ ਹੈ ਆਲੀ ਕਹਿੰਦੀ ਟੀਮ ਜਿਹੜੀ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪੁੱਜੇ ਮੇਰੀ ਬੇਨਤੀ ਹੈ ਨਾਲ ਹੀ ਸਮਾਧ ਭਾਈ ਟੀਮ ਨੂੰ 2 ਮਿੰਟ ਦਿੱਤੇ ਜਾਂਦੇ ਸਮਾਧ ਭਾਈ ਤੇ ਹਰੀ ਕੇ ਕਲਾ ਕਿਉਂ ਨਹੀਂ ਆ ਰਹੀਆਂ ਟੀਮਾਂ ਸੋ ਪਲੀਜ਼ ਕਿਰਪਾ ਕਰਕੇ ਕਿਸੇ ਟੀਮ ਦਾ ਮੈਚ ਅੱਗੇ ਪਿੱਛੇ ਨਹੀਂ ਕੀਤਾ ਜਾਣਾ ਤੁਸੀਂ ਕਿਉਂ ਨਹੀਂ ਸਮਝ ਰਹੇ ਸਮਾਧ ਦੀ ਟੀਮ ਨਾਲ ਹਰੀ ਕੇ ਕਲਾ ਦੀ ਟੀਮ ਨੂੰ ਮੇਰੀ ਬੇਨਤੀ ਹੈ ਪਲੀਜ਼ ਜਲਦੀ ਦੇ ਨਾਲ ਜਿਹੜੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਮੈਦਾਨ ਦੇ ਵਿੱਚ ਆ ਜਾਣਾ ਆ ਗਈ ਹੈ ਜੀ ਮੇਰੇ ਖਿਆਲ ਸਮਾਧ ਦੀ ਟੀਮ ਸਾਰੀ ਦੀ ਸਾਰੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆਉਣੀ ਚਾਹੀਦੀ ਹੈ ਜੀ ਇਹ ਨਹੀਂ ਵੀ ਇੱਕ ਪਲੇਅਰ ਆ ਗਿਆ ਤੇ ਟੀਮ ਆ ਗਈ ਹੈ ਜੀ ਸਾਰੀ ਟੀਮ ਪਲੀਜ਼ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆਉਣੀ ਜ਼ਰੂਰੀ ਹੈ ਸਮਾਧ ਦੀ ਟੀਮ ਆ ਗਈ ਹੈ ਜੀ ਮੇਰੀ ਬੇਨਤੀ ਹਰੀ ਚੱਕਲਾਂ ਦੀ ਟੀਮ ਪਲੀਜ਼ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪੁੱਜੇ ਹਰੀ ਚੱਕਲਾਂ ਦੀ ਟੀਮ ਨੂੰ ਜਿਹੜਾ ਸਦਾ ਦਿੱਤਾ ਜਾ ਰਿਹਾ ਜੀ ਅਗਲੇ ਮੈਚਾਂ ਲਈ ਅੱਜ ਜ਼ਿਲ੍ਹੇ ਫਰੀਦਕੋਟ ਦੀ ਪਾਵਨ ਦੇ ਪੁੱਤਰ ਧਰਤੀ ਹੈ ਮੇਰੇ ਵੀਰੋ ਜਿੱਥੇ ਆਏ ਸਾਲ ਦੀ ਤਰ੍ਹਾਂ ਬਾਬਾ ਜੈਸੀ ਰਾਮ ਸਪੋਰਟਸ ਵੈਲਫੇਅਰ ਕਲੱਬ ਦੇ ਵੱਡੇ ਯਤਨਾਂ ਦੇ ਸਦਕਾ ਵੱਡੇ ਪ੍ਰਾਲਿਆਂ ਦੇ ਸਦਕਾ ਅੱਜ ਲੱਗੀ ਹੋਈ ਹੈ ਰੌਣਕਾਂ ਜਿਹੜੀਆਂ ਅੱਜ 9 ਫਰਵਰੀ ਦਾ ਜੇ ਬੜਾ ਹੀ ਚਾਵਾਂ ਤੇ ਭਾਗਾਂ ਵਾਲਾ ਦਿਨ ਬਾਬਾ ਜੀ ਦੀ ਵੱਡੀ ਕਿਰਪਾ ਹੋਈ ਹੈ ਇਸ ਲੰਗਰ ਤੇ ਤੇ ਕਬੱਡੀ ਦਾ ਜਿਹੜਾ ਗੁਲਾਬ ਖੜਿਆ ਅੱਜ ਸਰਾਵਾਂ ਦੀ ਧਰਤੀ ਤੇ ਸਮਾਧ ਦੀ ਟੀਮ ਆ ਗਈ ਹੈ ਕੇਵਲ ਸਮਾਧ ਤੇ ਬੂਟਾ ਕੋਸਾ ਮਾਰੋ ਜੀ ਫਸਲ ਦੂਸਰੀ ਟੀਮ ਨੂੰ ਅਸੀਂ ਵਾਂਗੋਰ ਦੇ ਜਾ ਰਹੇ ਹਰੀ ਕੇ ਕਲਾ ਦੀ ਟੀਮ ਕਿਉਂ ਨਹੀਂ ਆਉਂਦੀ ਕਿਉਂ ਨਹੀਂ ਆ ਰਹੀ ਹਰੀ ਕੇ ਕਲਾ ਆ ਗਈ ਹੈ ਜੀ ਸਾਰੀ ਟੀਮ ਆਉਣੀ ਚਾਹੀਦੀ ਹੈ ਬਾਈ ਕਿਸੇ ਟੀਮ ਦਾ ਜ਼ਿਆਦਾ ਸਮਾਂ ਇੰਤਜ਼ਾਰ ਨਹੀਂ ਹੋਣਾ ਫੈਸਲਾ ਕਮੇਟੀ ਦਾ ਦੋ ਦੋ ਘਾਟੋ ਤੁਸੀਂ ਵਾਜਾ ਮਰਾਉਣੇ ਕੀ ਕਰਦੇ ਕਦ ਨਹੀਂ ਆਉਂਦੀਆਂ ਟੀਮਾਂ ਸਮਾਧ ਤੇ ਹਰੀ ਕੇ ਕਲਾ ਹਰੀ ਕੇ ਕਲਾ ਆ ਗਈ ਹੈ ਜੀ ਡਾਕਟਰ ਪੁੱਛੋ ਮਾੜਾ ਜਿਹਾ ਹਰੀ ਕੇ ਕਲਾ ਦੀ ਟੀਮ ਨੂੰ ਅਸੀਂ ਕੱਪਣ ਜਾ ਰਹੇ ਹਾਂ ਠੀਕ ਹੈ ਜੀ ਬਾਈ ਸਾਡਾ ਕਸੂਰ ਨਹੀਂ ਕਮੇਟੀ ਕਹਿੰਦੀ ਤੁਸੀਂ ਟੀਮ ਬਾਣੀ ਸਾਹਿਬ ਦੇ ਚਾਰ ਚਾਰ ਬੰਦੇ ਕਮੇਟੀ ਲਈ ਖੜੇ ਕਾਹਦੇ ਉੱਤੇ ਖੜੇ ਆ ਗਰਾਊਂਡ ਵਿਹਲਾ ਪਿਆ ਸਾਡੀ ਮਜਬੂਰੀ ਹੈ ਸੋਨੂੰ ਬਾਜਾ ਮਾਰਦੀ ਮਾਰਦੇ ਜੀ ਜਿਸਲ ਮੈਚ ਜਿਹੜਾ ਸ਼ੁਰੂ ਕਰਵਾ ਦਿੱਤਾ ਜਾਵੇ ਕਬੱਡੀ ਦਾ ਗੁਲਾਬ ਅੱਜ ਜਿਹੜਾ ਮੇਰੇ ਵੀਰੋ ਅੱਜ ਸਰਾਵਾਂ ਦੀ ਧਰਤੀ ਤੇ ਅਸੀਂ ਧੰਨਵਾਦ ਕਰਾਂਗੇ ਸਾਰੇ ਹੀ ਪ੍ਰਬੰਧਕ ਵੀਰਾਂ ਦਾ ਜਿਨ੍ਹਾਂ ਦੇ ਵੱਡੇ ਯਤਨ ਵੱਡੇ ਪ੍ਰਾਲੇ ਦੇ ਸਾਡੀ ਕਲੱਬ ਦੇ ਜਿੰਨੇ ਵੀ ਆਰਗਨਾਈਜ਼ਰ ਵੀਰ ਨੇ ਅਸੀਂ ਧੰਨਵਾਦ ਕਰਾਂਗੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਤੇਜ ਸਿੰਘ ਜੀ ਪ੍ਰਧਾਨ ਸਾਹਿਬ ਉੱਥੇ ਗੁਰਜੰਤ ਖਾਲਸਾ ਜੀ ਹਾਂਗਕਾਂਗ ਵਾਲੇ ਵੀਰ ਪ੍ਰਧਾਨ ਨੇ ਜਗਦੇਵ ਸਿੰਘ ਜੀ ਖਜਾਨਜੀ ਬਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਬੂਟਾ ਬਰਾੜ ਜੀ ਬਲਕਾਰ ਸਿੰਘ ਜੀ ਮੈਂਬਰ ਬੰਦਰ ਸਿੰਘ ਜੀ ਮੈਂਬਰ ਇਕਬਾਲ ਸਿੰਘ ਜੀ ਉੱਥੇ ਦਲਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਗਤਾਰ ਸਿੰਘ ਗਿੱਲ ਸਾਹਿਬ ਮੈਂਬਰ ਸਾਹਿਬ ਰਾਮ ਦਿੱਤਾ ਜੀ ਬੂਟਾ ਨਾਲ ਖੁਸ਼ਵਿੰਦਰ ਸਾਡਾ ਵੀਰ ਬਲਵਿੰਦਰ ਸਾਡਾ ਬਾਈ ਗੁਰਵਿੰਦਰ ਸਿੰਘ ਜੀ ਗਿੰਨੀ ਮੱਖਣ ਸਿੰਘ ਜੀ ਜਸਰ ਸਾਹਿਬ ਉੱਥੇ ਇਕਬਾਲ ਸਿੰਘ ਜੀ ਨੰਬਰਦਾਰ ਦਿੱਤੇ ਸਾਰੇ ਵੀਰਾਂ ਦੇ
ठीक है जी, सारे वीर असं धन्यवाद करेंगे जिन्होंने बड़ी मेहनत बड़े उपराले किए हैं। ठीक है जी, फौजी भाड़ी जी ग्राउंड के आ जाओ, दे नाल सुखी साडा जी भगत वाला कबड्डी का जेड़ा गुलाब छुड़िया सरावां की धरती से कबड्डी का जन्म पंजाब के बिच होया, गुरती गुरती हर पंजा पाड़िया ने वदन फुलन लई पंजाब की गोद वर्गी पालिया पलोसिया पंजाबी सवारिया ने कबड्डी उत्ते योगन है अज चढ़िया पैन देश विदेश गिण के कहानिया ने कबड्डी का इतिहास रचा जाना हर साल की तरह लो ग्राम के बिच आप जुड़ेंगे कबड्डी के नाल टीम जी समाध भाई की टीम आ दसवीं जी साइडा नोट कर।